जस पंजाबी वेख रहे सारे दर्शकों का जी आयां नूं, मैं हाँ थोड़े नाल हरकीरत सिंह आलूवालिया नॉर्थ अमेरिका दे विच वसदे सारे दर्शकों नूं मेरी तरफों प्यार भरी सत श्री अकाल। रोजाना तुहाडी खिदमत दे विच इस मंच नूं असीं तैयार करदे हां और उन्हां भगदे मसलियां की गल करदे हां जो कि इंटरनेशनल पद्धर ते डायलॉग बने हुए हैं, और जब डायलॉग की गल हुंदी है, संवाद की गल हुंदी है, तां उन्हां मसलियां दे उत्ते असीं नज़र पाउंदे हां जो कि पंजाब की धरती तो चल के सत समुंदर पार पहुँचते हैं, और जब कोई अजिहा मसला सामने आता तो असी थोड़े प्रतिक्रम भी इस मंच के तहत जरूर लेने, और तुसी सानू मेल भी करते हो hrkeerat@jasbroadcasting.com के उत्ते info@jasbroadcasting.com के उत्ते। तो अज भी मैं एक अजिहे विषय के उत्ते गल करन जा रहा जो कि लोक सभा चोणों तो बाद जिस गल की उड़ीक सीगी और लंबे समय तो असी इस मंच के उत्ते भी उस मसले नू लैके आए थे, और जिहड़ा अंदाजा लगाया जा रहा है कि कितने ना कितने हुण पंजाब दे विच फेर बदल जिहड़ी आ ओह हो सकती है कई वड्डे अहुदिआं दे उत्ते, लेकिन उहदी जिहड़ी खुशबू है असीं कह लईए उहदी जिहड़ी हुण सियासी गलियारिआं दे विच गल चल रही है या फिर जिहड़े प्रतिक्रम या फिर जिहड़े तंज कसे जा रहे हन ओह आवाज़ किस चीज़ की देंदी है, खैर हजे इसका पता नहीं चल रहा, लेकिन कितने ना कितने दस्तक जरूर दे रही है किसी गल नूं। मैनू याद है कि जब लोक सभा चोणां चल रही सीगियां तां सब तो वड्डा चेहरा जिहड़े पंजाब तो जिन्होंने जाके पूरे इंडिया दे विच कैंपेनिंग की, पूरे भारत दे विच कैंपेनिंग की, स्टार प्रचारक भी रहे जिन्हों लोगों ने माण सम्मान भी दिता, नवजोत सिंह सिद्धू जिन्हां दी असी गल कर रहे हैं, और उन्हां दा गल करन दा स्टाइल, उन्हां दा प्रचार करन दा स्टाइल और अपने अंदाज दे विच ओह गल करदे हन। तो खबरें यह आ रही सोशल मीडिया के उत्ते कि उन्होंने एक नवा अहुदा दिता जा सकता है, और अहुदा कोई अहम और बहुत ही इंपॉर्टेंट अहुदा हैगा जिन्हों असी पंजाब दे सब तो वड्डे अहुदिआं दे विच गिणदे हाँ, वो हैगा सीएम दा। लेकिन सवाल इत्थे यह बनता है कि जब तक कैप्टन अमरिंदर सिंह हन कि नवजोत सिंह सिद्धू या फिर राहुल गांधी या फिर कांग्रेस हाईकमान नवजोत सिंह सिद्धू नू पंजाब दा मुख्यमंत्री बना सकती है या फिर डिप्टी सीएम हाल फिलहाल दे विच बना सकती है, कि वाकई ही नवजोत सिंह सिद्धू सीएम बनना चाहते हैं, क्योंकि जो बयान अजकल नवजोत सिंह सिद्धू दे रहे हैं उन्हां विच तो यही नज़र आता है कि वह कोल्ड वॉर कर रहे हैं सूबे दे मुख्यमंत्री कैप्टन अमरिंदर सिंह दे नाल। की कैबिनेट मिनिस्टर नूं अपने मुख्यमंत्री बारे अजिहे बयान देने चाहिए हन, या फिर नवजोत सिंह सिद्धू की ईमानदार छवि या फिर नवजोत सिंह सिद्धू दे बेबाक बोलन दा अंदाज वो अपने आप बाहर आ जांदा जिस करके वो अजिहे बयान दे जांदे हन। एक अजिहा बयान नवजोत सिंह सिद्धू का सामने आया सीगा बठिंडा रैली दे विच जद उन्होंने बठिंडे दे कांग्रेस दे उम्मीदवार राजा वड़िंग दे लई रैली की सीगी जिदे विच प्रियंका गांधी उन्होंने भी शमूलियत की सीगी, लेकिन इस रैली दे विच ओह कित्थे ना कित्थे श्रोमणी अकाली दल नूं और बादल परिवार नूं घेरदे हुए नज़र आए। अपने अंदाज दे विच बठिंडा दी रैली दे विच उन्होंने अपने बयान रखे, तंज कसे, आरोप लगाए श्रोमणी अकाली दल के उत्ते, ते नाल ही प्रियंका गांधी होरां दा भी स्वागत किया। लेकिन एक बयान वो अजिहा दे गए जिदे विच उन्होंने कहा कि कैप्टन अमरिंदर सिंह फ्रेंडली मैच खेल रहे हैं, और कैप्टन अमरिंदर सिंह नूं फ्रेंडली मैच खेलने की जरूरत क्यों पै रही है, क्यों नहीं हज तक बरगाड़ी का जिहड़ा इंसाफ है, गुरु ग्रंथ साहिब जी दे जिहड़ी बेदबियां होईयां उहदा इंसाफ हजे तक क्यों नहीं मिलिया। अपने अंदाज दे विच जद नवजोत सिंह सिद्धू ने श्रोमणी अकाली दल नूं घेरिया तो की कुछ कहिंदे होए नज़र आए, असी एक बारी उहदे उत्ते चानणा पा लैंदे आ, फिर तुहानूं जिहड़ी अज प्रैस कॉन्फ्रेंस बकायदा तौर दे उत्ते नवजोत सिंह सिद्धू ने कीती और किवें उन्होंने कैप्टन अमरिंदर सिंह दे बारे बोलिया इनडायरैक्टली जद पत्रकार लोगों ने उन्होंने सवाल पूछे तो की कुछ कहेंदे वो भी नज़र आए वह भी तुहानूं दस्सांगे। लेकिन हाल फिलहाल दे विच बठिंडे की रैली दे वो असी फुटेज वेख लैंदे आ कि जद उन्हां दा यह बयान सामने आया सीगा।
सम्मान योग मंच ते मेरे सामने जिन्हें बैठे हैं मेरी पग ने पग मैं अपनी पग नू आप सलाम करदा ए नजरा नहीं ठोको टका के ठोको अज वत दे कड ना दे मैं ए नजरा नहीं बनिया चुकन वास्ते इतने बनिया ने शहीदिया दे खुमारिया दे लई और दो कम्मा वास्ते साढ़े सिर बने या आरिया दे लई ते या सरदारिया दे लई मैं 17 तरीक नू प्रियंका जी दे कहन ते नवजोत सिंह सिद्धू बठिंडा दी धरती दे उत्ते आ गए जे बादलां नू गलोटे ना खवा के लिया ते सिद्धू मेरा नां ना रखियो जाओ अजे भावां मरूं कि दुनिया याद करूं लेकिन अज मेरा महरम मेरा रहबर मैनू दिशा देने वाला प्रियंका जी इस स्टेज दे उत्ते ने इस करके मैं तुहानू हाथ बन के एक बेनती करदा गुरु गोबिंद सिंह पातशाह ने कहा सी जुल्म करना जे पाप ते जुल्म सहना ओदू वड्डा पाप जे बादल उल्टा ते ना बठिंडे जे बादल उल्ट के बठिंडे ते पंजाब दी आउण वालियां पीढ़ियां बच जाणगियां यारो पीढ़ियां बच जाणगियां मेरी गल याद रख याद रखियो सो नजरां ना झुकाओ फिक्र ना करो बिल्कुल दम दे उत्ते मैं एक गल तुहानू कह के अपनी गल नू खत्म करूं 17 तरीक नू राजा वड़िंग दे कहूं 10 रैलियां करके जा बठिंडे ते 10 रैलियां करके जाऊंगा याद रखियो मेरी गल बुलबुलां दे फंगां दे विच बन्ने होए कदे बाज नहीं रहिंदे ते बुजदलां ते कायरां दे हत्थां दे विच कदे ताज नहीं रहिंदे सिर झुका के तुरन दी आदत पै जाए जिहड़ी कौम नूं उस कौम दे हत्थां दे विच कदे राज नहीं रहिंदे वीरो मैं इक्को गल कहिणी है कि जे नवजोत सिंह सिद्धू अपनी जिंदगी गुरु साहब की बेअदबी करने वाले नूं सजा ना दवा सकिया ते उहदी रूह सदा लई भटकदी रहूगी सदा लई भटकदी रहूगी सदा लई मैं नवजोत सिंह सिद्धू पुत्र सरदार भगवंत सिंह अज इस बठिंडे की धरती के उत्ते प्रण लेना कि जे मैं अपने गुरु का सम्मान ना रख सकिया ते राजनीति सदा लई छड्डूंगा अज तुहाडे सामने कहना टका के और जिन्हें नशे बेच के साडियां पीढ़ियां तबाह कीतियां जिन्हें नशे बेच के साडियां पीढ़ियां तबाह जेकर इंसाफ नहीं मिलिया ते नवजोत सिंह सिद्धू पॉलिटिक्स जिहड़ी है वह हमेशा लई छड्ड देणगे लेकिन इत्थे सवाल वड्डे ऐ खड़े होंदे हन कि सिद्धू ने अजिहे बयान दित्ते जिहदे विच उन्हां ने कैप्टन अमरिंदर सिंह दे कैबिनेट मिनिस्टर्स यानी कि कैप्टन अमरिंदर सिंह दे जिहड़े वफादार ने उन्हां नूं भी किते ना किते नाराज़ किया क्योंकि ट्विटर दे राही वह कहीं बयान देंदे हुए नज़र आए सवाल वड्डा इत्थे ऐ खड़ा होंदा कि नवजोत सिंह सिद्धू एंबीशियस पॉलिटिशियन हन जिस करके वह अज ही गल करते हैं या फिर नवजोत सिंह सिद्धू पार्टी तो नाराज़ हुए या फिर कैप्टन अमरिंदर सिंह लॉबी तो परेशान हुए कि उन्हां दी वाइफ नूं चंडीगढ़ तो पटियाले तो टिकट नहीं मिली उन्हां दी टिकट कट्टी या फिर नवजोत सिंह सिद्धू वाकई ही सीएम बनना चाहते हैं या फिर नवजोत सिंह सिद्धू अपनी दिल की गल लोगों के सामने रखते हैं या फिर नवजोत सिंह सिद्धू कैप्टन अमरिंदर सिंह के काम तो खुश नहीं हैं या फिर नवजोत सिंह सिद्धू वाकई ही पंजाब के मसलों बारे चिंतित हैं तो यह ਜਿਹੜੇ ਹੁਣ ਅੱਜ ਸਵਾਲ ਨੇ ਵੱਡੇ ਇੱਥੇ ਖੜ੍ਹੇ ਹੁੰਦੇ ਹਨ ਬਕਾਇਦਾ ਤੌਰ ਦੇ ਉੱਤੇ ਕੈਪਟਨ ਅਮਰਿੰਦਰ ਸਿੰਘ ਵੀ ਨਵਜੋਤ ਸਿੰਘ ਸਿੱਧੂ ਨੂੰ ਕਈ ਵਾਰ ਸਮਝਾਉਂਦੇ ਹੋਏ ਉਹਨਾਂ ਨੂੰ ਉਹਨਾਂ ਦੇ ਉੱਤੇ ਬਿਆਨ ਦਿੰਦੇ ਹੋਏ ਤੰਜ ਕੱਸਦੇ ਹੋਏ ਕੈਪਟਨ ਅਮਰਿੰਦਰ ਸਿੰਘ ਵੀ ਨਜ਼ਰ ਆਏ ਜਦ ਕਰਤਾਰਪੁਰ ਕੋਰੀਡੋਰ ਦਾ ਮਸਲਾ ਉੱਠਿਆ ਸੀਗਾ ਤਾਂ ਮੈਨੂੰ ਯਾਦ ਹੈ ਕਿ ਕੋਲਡ ਵਾਰ ਉੱਥੇ ਵੀ ਵੇਖਣ ਨੂੰ ਮਿਲੀ ਸੀਗੀ ਲੇਕਿਨ ਪੰਜਾਬ ਦਾ ਭਵਿੱਖ ਕਿਹਦੇ ਹੱਥ ਹੋਣਾ ਚਾਹੀਦਾ ਹਾਲ ਫਿਲਹਾਲ ਦੇ ਵਿੱਚ ਕਿਉਂਕਿ ਹੁਣ ਮੈਨੂੰ ਲੱਗਦਾ ਕਿ ਹਾਈ ਕਮਾਨ ਵੀ ਉਡੀਕ ਕਰਦੀ ਹੈ ਔਰ ਫਰੈਂਡਲੀ ਮੈਚ ਦੀ ਗੱਲ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਕਹੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਇਹਨਾਂ ਦੀ ਹੱਟੀ ਸੱਟੀ ਹੈ ਆਪਸ ਦੇ ਵਿੱਚ ਇਹਨਾਂ ਦਾ ਗੂੜਾ ਸੰਬੰਧ ਹੈ ਲੇਕਿਨ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਉਹ ਪੱਤਰਕਾਰ ਬੰਧੂਆਂ ਨੂੰ ਕੀ ਕੁਝ ਕਹਿੰਦੇ ਹੋਏ ਨਜ਼ਰ ਆਏ ਉਹਦੇ ਉੱਤੇ ਵੀ ਚਾਨਣਾ ਪਾਵਾਂਗੇ ਅਤੇ ਨਾਲ ਮੈਂ ਤੁਹਾਡੇ ਪ੍ਰਤੀਕਰਮ ਵੀ ਚਾਹਾਂਗਾ ਤੁਸੀਂ ਹੇਠ ਲਿਖੇ ਨੰਬਰ ਦੇ ਉੱਤੇ ਕਾਲ ਕਰਕੇ ਆਪਣੀ ਵਿਚਾਰ ਮੇਰੇ ਨਾਲ ਸਾਂਝੇ ਕਰ ਸਕਦੇ ਹੋ ਫਿਲਹਾਲ ਮੈਂ ਇੱਕ ਨਿੱਕੇ ਜਿਹੇ ਵਕਫੇ ਲਈ ਰੁਕ ਰਿਹਾ ਪਾਣੀ ਦਾ ਘੁੱਟ ਪੀ ਲਓ ਮੈਂ ਵੀ ਪੀ ਲੈਣਾ ਮਿਲਦੇ ਹਾਂ ਬ੍ਰੇਕ ਤੋਂ ਬਾਅਦ ਅਤੇ ਹੁਣ ਇਸ ਸੈਕਿੰਡ ਸੈਗਮੈਂਟ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਦਈਏ ਕਿ ਕੀ ਕੁਝ ਕਿਹਾ ਨਵਜੋਤ ਸਿੰਘ ਸਿੱਧੂ ਨੇ ਜਦ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ
ਲੋਕ ਸਭਾ ਚੋਣਾਂ ਤੋਂ ਬਾਅਦ ਉਹਨਾਂ ਦੀ ਇਹ ਪਹਿਲੀ ਪ੍ਰੈਸ ਕਾਨਫਰੰਸ ਜਿੱਥੇ ਉਹਨਾਂ ਨੇ ਕਈ ਸਾਰੇ ਸਵਾਲਾਂ ਦੇ ਜਵਾਬ ਦਿੱਤੇ। ਕੀ ਕੁਝ ਕਹਿੰਦੇ ਹੋਏ ਨਜ਼ਰ ਆਏ, ਇੱਕ ਵਾਰੀ ਉਹਦੇ ਉੱਤੇ ਵੀ ਚਾਨਣਾ ਪਾ ਲੈਂਦੇ ਹਾਂ। ਮੈਂ ਕਿਹਾ ਭਾਈ, ਜਿਹੜੇ ਕਾਂਗਰਸ ਦੀ ਪਿੱਠ 'ਚ ਸ਼ਰਾਬ ਫੂਕਦੇ ਆ ਉਹਨਾਂ ਨੂੰ ਠੋਕ ਦਿਓ, ਕੀ ਗਲਤ ਹੈ ਭਾਈ? ਮੈਂ ਕਿਹਾ ਨਾ ਲਿਆ ਕਿਹਨੂੰ ਕਿਹਾ? ਅਤੇ ਜੇ ਕਿਸੇ ਨੂੰ, ਮੈਂ ਕਹਿੰਦਾ ਜੇ ਮੈਂ ਆਪਣੇ ਕਿਸੇ ਵੀ ਸਟੈਂਡ ਤੋਂ 1 ਇੰਚ ਪਿੱਛੇ ਹੋਵਾਂ ਤਾਂ ਫਿਰ ਮੈਂ ਨਵਜੋਤ ਸਿੰਘ ਸਿੱਧੂ ਨੂੰ, ਮੇਰੀ ਗੱਲ ਨੂੰ ਸੁਣੋ ਨਾ, ਕੀ ਕਿਹਾ ਮੈਨੂੰ ਸਮਝਾ ਦਿਓ ਵੀ ਭਾਈ ਕਿਸੇ ਦਾ ਨਾਂ ਲਿਆ, ਕਿਹਦਾ ਨਾਂ ਲੈ ਕੇ ਕਿਹਾ? 1000 ਬੰਦਿਆਂ ਨੇ ਕਿਹਾ ਹੋਣਾ? ਨਹੀਂ, ਮੇਰੀ ਗੱਲ ਨੂੰ ਸੁਣੋ, ਮੈਂ ਜੋ ਮੈਂ ਗੱਲ ਕਹੀ ਹੈ ਤੁਸੀਂ ਮੈਨੂੰ ਇਹ ਦੱਸ ਦਿਓ ਵੀ ਕਿਸੇ ਦਾ ਨਾਂ ਲਿਆ ਹੋਵੇ ਜਾਂ ਕਿਸੇ ਨੂੰ ਮੈਂ ਕਿਸੇ ਨੂੰ ਨਾਮ ਲੈ ਕੇ ਕਿਹਾ ਹੋਵੇ ਜੋ ਮੈਂ ਪਹਿਲਾਂ ਕਹਿੰਦਾ ਰਿਹਾ ਉਹੀ ਮੈਂ ਹੁਣ ਕਿਹਾ? ਕੋਈ ਪਹਿਲਾਂ ਮੈਂ ਨਹੀਂ ਕਿਹਾ ਇਹ, ਜਾਂ ਤਾਂ ਇਹ ਕਹਿ ਦਿਓ ਕਿ ਪਹਿਲਾਂ ਮੈਂ ਕਦੇ ਇਹ ਗੱਲਾਂ ਨਹੀਂ ਕੀਤੀਆਂ, ਮੈਂ ਪਹਿਲਾਂ ਵੀ ਇਹ ਗੱਲਾਂ ਕੀਤੀਆਂ। ਮੈਂ ਕਹਿਤਾ ਸੀਗਾ ਉਦੋਂ ਕਿ ਦਿਸ ਇਸ਼ੂ ਆਈ ਸੈਂਟ ਅ ਮੈਸੇਜ ਦੈਟ ਵੈਰੀ ਡੇ ਟੂ ਸੇ ਦੈਟ ਦਿਸ ਮਿਸ ਕੋਸਟ ਅਸ ਸਮ ਸੀਟਸ, ਮੇਬੀ ਇਟ ਇਜ਼ ਕੋਸਟ ਅਸ ਬਠਿੰਡਾ, ਬਿਕੋਜ਼ ਬਠਿੰਡੇ 'ਚ ਬਿਆਨ ਦਿੱਤਾ ਸੀ। ਅਤੇ ਜਦ ਨਵਜੋਤ ਸਿੰਘ ਸਿੱਧੂ ਤੋਂ ਨਿੱਜੀ ਸਵਾਲ ਪੁੱਛਿਆ ਗਿਆ ਉਹਨਾਂ ਦੀ ਲਾਈਫ ਦੇ ਬਾਰੇ ਤਾਂ ਕੁਝ ਇਸ ਅੰਦਾਜ਼ ਦੇ ਵਿੱਚ ਕਹਿੰਦੇ ਹੋਏ ਨਜ਼ਰ ਆਏ, ਉਹ ਵੀ ਇੱਕ ਵਾਰੀ ਵੇਖ ਲੈਂਦੇ ਹਾਂ। ਸਿੱਧੂ ਇਜ਼ ਸਮਵਨ ਹੂ ਹੈਜ਼ ਪਲੇਡ ਆਲਮੋਸਟ 20 ਇਅਰਸ ਆਫ ਇੰਟਰਨੈਸ਼ਨਲ ਕ੍ਰਿਕਟ, ਰਾਈਟ? ਦੈਟ ਇਜ਼ ਹੂ ਸਿੱਧੂ ਇਜ਼, ਨੰਬਰ 1। ਨੰਬਰ 2, ਸਿੱਧੂ ਇਜ਼ ਸਮਵਨ ਹੂਜ਼ ਐਕਚੁਅਲੀ ਡਨ ਆਲਮੋਸਟ 20 ਇਅਰਸ ਆਫ ਟੈਲੀਵਿਜ਼ਨ, ਇਨਨਿਊਮਰੇਬਲ ਮੋਟੀਵੇਸ਼ਨਲ ਸ਼ੋਜ਼, ਹੀ ਇਜ਼ ਅ 4-time MP ਐਂਡ ਇਜ਼ ਅ ਮਿਨਿਸਟਰ ਇਨ ਦੀ ਪੰਜਾਬ ਗਵਰਨਮੈਂਟ, ਦੈਟ ਇਜ਼ ਹੂ ਸਿੱਧੂ ਇਜ਼। ਨਹੀਂ, ਜਵਾਬ ਮੈਂ ਆਪਣੇ ਡਿਪਾਰਟਮੈਂਟ ਦੀ ਕਾਰਗੁਜ਼ਾਰੀ ਦਾ ਜਵਾਬ ਮੈਂ ਪੰਜਾਬ ਨੂੰ ਜਵਾਬ ਦਿੰਦਾ, ਮੈਂ ਇਕੱਲਾ ਕੋਈ ਇਹ ਤਾਂ ਨਹੀਂ ਹੈ। ਮੈਂ ਇੱਕ ਗੱਲ ਸੁਣ, ਟਵਿੱਟਰ ਦੇ ਉੱਤੇ ਕਿਹਦਾ ਨਾਂ ਲਿਖਿਆ? ਟਵਿੱਟਰ ਦੇ ਉੱਤੇ ਮੈਂ 1 ਕਰੋੜ 120 ਕਰੋੜ ਹਿੰਦੁਸਤਾਨੀਆਂ ਨੂੰ ਕਹਿੰਦਾ, ਹੈ ਕਿਸੇ ਕੋਲ 7 ਲੱਖ ਬੰਦੇ ਟਵਿੱਟਰ 'ਤੇ? ਮੈਂ 20 ਸਾਲ ਕ੍ਰਿਕਟ ਖੇਡੀ ਹੈ, 20 ਸਾਲ TV ਦੇ ਉੱਤੇ ਰਾਜ ਕੀਤਾ ਹੈ, ਹੈਂ 30-30 ਕਰੋੜ ਰੁਪਇਆ TV ਦੇ ਉੱਤੇ ਕਮਾਇਆ, ਅੱਜ ਪੰਜਾਬ ਲਈ ਖੜਾ ਅਤੇ ਖੜਾ ਸਾਰੀ ਉਮਰ ਖੜਾ, 1 ਇੰਚ ਨਹੀਂ ਜਾਂਦਾ। ਉਹ ਆਪਣਾ ਨਿਰਣੇ ਲੈਣ, ਮੈਂ ਤਾਂ ਉਹਨਾਂ ਨੂੰ ਵੱਡਾ ਮੰਨਦਾ ਹਮੇਸ਼ਾ ਹੀ, ਅਤੇ ਉਹਨਾਂ ਦਾ ਨਿਰਣੇ ਸਿਰ ਮੱਥੇ, ਅਤੇ ਅਗਲਾ ਉਹ ਬਾਕੀ ਜੋ ਕੁਝ ਸੀ ਨਾ ਵੀ ਭਾਈ ਮੈਂ ਵੀ ਲਊ। ਸਵਾਲ ਵੱਡਾ ਇੱਥੇ ਇਹ ਖੜਾ ਹੁੰਦਾ ਕਿ ਇਸ ਤਰੇੜ ਦਾ ਹੁਣ ਨੁਕਸਾਨ ਕੀ ਪੰਜਾਬ ਨੂੰ ਹੋਏਗਾ ਜਾਂ ਫਿਰ ਕਾਂਗਰਸ ਪਾਰਟੀ ਨੂੰ ਹੋਏਗਾ ਜਾਂ ਫਿਰ ਇਹਦਾ ਇਜ਼ਾਫਾ ਕਾਂਗਰਸ ਪਾਰਟੀ ਨੂੰ ਹੋ ਸਕਦਾ। ਲੇਕਿਨ ਜੇਕਰ ਗੱਲ ਹੁਣ ਹਾਈ ਕਮਾਨ ਦੀ ਕਰੀਏ ਤਾਂ ਰਾਹੁਲ ਗਾਂਧੀ ਕਿਹਨੂੰ ਚੁਣਨਗੇ, ਕੈਪਟਨ ਅਮਰਿੰਦਰ ਸਿੰਘ ਨੂੰ ਜਾਂ ਫਿਰ ਨਵਜੋਤ ਸਿੰਘ ਸਿੱਧੂ ਨੂੰ? ਸਵਾਲ ਵੱਡੇ ਇੱਥੇ ਇਹ ਖੜੇ ਹੁੰਦੇ। ਹੁਣ ਹਾਲ ਫਿਲਹਾਲ ਦੇ ਵਿੱਚ ਕੈਬਨਿਟ ਦੀ ਮੀਟਿੰਗ ਵੀ ਹੋਣ ਵਾਲੀ ਹੈ ਪੰਜਾਬ ਦੇ ਵਿੱਚ, ਤਾਂ ਉਸ ਕੈਬਨਿਟ ਮੀਟਿੰਗ ਦੇ ਵਿੱਚ ਨਵਜੋਤ ਸਿੰਘ ਸਿੱਧੂ ਕਿਸ ਤਰੀਕੇ ਨਾਲ ਸਾਹਮਣਾ ਕਰਨਗੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਦਾ, ਅਤੇ ਜਿਹੜੇ ਕੈਪਟਨ ਅਮਰਿੰਦਰ ਸਿੰਘ ਦੇ ਪੱਖ ਦੇ ਵਿੱਚ ਕੈਬਨਿਟ ਮੰਤਰੀ ਹਨ ਉਹ ਕਿਸ ਤਰੀਕੇ ਦਾ ਸਵਾਗਤ ਕਰਨਗੇ ਨਵਜੋਤ ਸਿੰਘ ਸਿੱਧੂ ਹੋਰਾਂ ਦਾ? ਸਵਾਲ ਵੱਡਾ ਇੱਥੇ ਬਣਦਾ ਕਿ ਇਹਦਾ ਸੀਟਾਂ ਹੁਣ ਪੰਜਾਬ ਦੇ ਮਸਲਿਆਂ ਦੇ ਉੱਤੇ ਨਿਕਲੇਗਾ ਜਾਂ ਫਿਰ ਇਹ ਕੋਲਡ ਵੋਰ ਜਿਹੜੀ ਹੈ ਇਹ ਨੁਕਸਾਨ ਪਹੁੰਚਾ ਸਕਦੀ ਹੈ? ਕੀ ਇਹ ਦੂਜੀ ਪਾਰਟੀਆਂ ਨੂੰ ਹੱਲਾਸ਼ੇਰੀ ਦੇ ਰਹੀ ਹੈ, ਮਿਸਾਲ ਦੇ ਤੌਰ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਨੂੰ ਜਾਂ ਫਿਰ BJP ਨੂੰ ਜਾਂ ਫਿਰ ਆਮ ਆਦਮੀ ਪਾਰਟੀ ਨੂੰ? ਹੁਣ ਸਵਾਲ ਵੱਡੇ ਇੱਥੇ ਇਹ ਖੜੇ ਹੁੰਦੇ ਹਨ ਕਿ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਜੇਕਰ ਬੇਅਦਬੀਆਂ ਮਾਮਲਿਆਂ ਦਾ ਨਤੀਜਾ ਸਾਹਮਣੇ ਨਹੀਂ ਆਉਂਦਾ ਤਾਂ ਮੈਂ ਸਿਆਸਤ ਛੱਡ ਦੇਵਾਂਗਾ। ਇਹ ਪਹਿਲੀ ਵਾਰ ਨਹੀਂ, ਇਸ ਤੋਂ ਪਹਿਲਾਂ ਵੀ ਕਈ ਵਾਰੀ ਅਜਿਹੇ ਬਿਆਨ ਦੇ ਚੁੱਕੇ ਹਨ, ਲੇਕਿਨ ਹੁਣ ਉਹ ਸਿੱਧੀ ਚੁਣੌਤੀ ਜਿਹੜੀ ਹੈ ਕੈਪਟਨ ਅਮਰਿੰਦਰ ਸਿੰਘ ਨੂੰ ਦਿੰਦੇ ਹੋਏ ਨਜ਼ਰ ਆ ਰਹੇ ਹਨ। ਇਸ ਮੰਚ ਦੇ ਉੱਤੇ ਅਸੀਂ ਗੱਲ ਕੀਤੀ ਸੀਗੀ ਕਿ ਲੋਕ ਸਭਾ ਚੋਣਾਂ ਤੋਂ ਬਾਅਦ ਖੁੱਲ੍ਹ ਕੇ ਨਵਜੋਤ ਸਿੰਘ ਸਿੱਧੂ ਸਾਹਮਣੇ ਆਉਣਗੇ ਔਰ ਜਿਹੜੀ ਇਹਨਾਂ ਦੇ ਆਪਸੀ ਮਤਭੇਦ ਹਨ ਉਹਨਾਂ ਦੇ ਉੱਤੇ ਵਿਚਾਰ ਹੋ ਸਕਦਾ ਹੈ, ਉਹਨਾਂ ਦੇ ਉੱਤੇ ਤੰਜ ਕੱਸੇ ਜਾ ਸਕਦੇ ਹਨ, ਸਿਆਸੀ ਤੀਰ ਛੱਡੇ ਜਾ ਸਕਦੇ ਹਨ। ਤਾਂ ਹੁਣ ਨਵਜੋਤ ਸਿੰਘ ਸਿੱਧੂ ਸਿਆਸੀ ਤੀਰ ਛੱਡਦੇ ਹੋਏ ਹਾਲ ਫਿਲਹਾਲ ਦੇ ਵਿੱਚ ਨਜ਼ਰ ਆ ਰਹੇ ਹਨ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਉੱਤੇ, ਕਿਉਂਕਿ ਯਾਦ ਹੈ ਕਿ ਜਦ ਵਿਧਾਨ ਸਭਾ ਦਾ ਸੈਸ਼ਨ ਲੱਗਿਆ ਸੀਗਾ, ਇਜਲਾਸ ਲੱਗਿਆ ਸੀਗਾ, ਤਾਂ ਇਜਲਾਸ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੇ ਬੇਬਾਕ ਤਰੀਕੇ ਨਾਲ ਆਪਣੇ ਅੰਦਾਜ਼ ਦੇ ਵਿੱਚ ਕਿਹਾ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਪਰਿਵਾਰ ਜ਼ਿੰਮੇਵਾਰ ਹੈ ਬੇਅਦਬੀ ਮਾਮਲੇ ਨੂੰ ਲੈ ਕੇ। ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਉਹਨਾਂ ਨੇ ਦਰਖਾਸਤ ਵੀ ਕੀਤੀ ਸੀ ਕਿ ਤੁਸੀਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰੋ ਅਤੇ ਇਨਵੈਸਟੀਗੇਸ਼ਨ ਨੂੰ ਤੇਜ਼ ਕਰੋ ਕਿਉਂਕਿ ਵਿਜੀਲੈਂਸ ਡਿਪਾਰਟਮੈਂਟ ਪੁਲਿਸ ਮਹਿਕਮਾ ਤੁਹਾਡੇ ਕੋਲ ਹੈਗਾ। ਤਾਂ ਇਹ ਘੇਰਦੇ ਹੋਏ ਨਵਜੋਤ ਸਿੰਘ ਸਿੱਧੂ ਨਜ਼ਰ ਆਏ, ਲੇਕਿਨ ਹੁਣ ਇਸ ਕੋਲਡ ਵਾਰ ਦਾ ਨਤੀਜਾ ਕੀ ਨਿਕਲੇਗਾ? ਜਿਹੜੇ ਸਿਆਸੀ ਪੰਡਿਤ ਹਨ ਉਹ ਵੀ ਆਪਣੇ ਪ੍ਰਤੀਕਰਮ ਆਪਣੇ ਤਰਕ ਦਿੰਦੇ ਹੋਏ ਨਜ਼ਰ ਆ ਰਹੇ ਹਨ, ਲੇਕਿਨ ਜਿਹੜੇ ਸਿਆਸੀ ਆਗੂ ਹਨ ਉਹ ਕੀ ਕੁਝ ਕਹਿੰਦੇ ਹੋਏ ਨਜ਼ਰ ਆ ਰਹੇ ਹਨ? ਅਸੀਂ ਬ੍ਰੇਕ ਤੋਂ ਬਾਅਦ ਉਹਨਾਂ ਦੇ ਵੀ ਪ੍ਰਤੀਕਰਮ ਲਵਾਂਗੇ ਸ਼੍ਰੋਮਣੀ ਅਕਾਲੀ ਦਲ ਤੋਂ ਅਤੇ ਨਾਲੇ ਕਾਂਗਰਸ ਤੋਂ, ਦੋਵੇਂ ਬੁਲਾਰਿਆਂ ਨੂੰ ਲੈ ਕੇ ਆਵਾਂਗੇ। ਮੈਂ ਵੇਖ ਪਾ ਰਿਹਾ ਕਾਫੀ ਸਾਰੀ ਕਾਲਸ ਇਸ ਟਾਈਮ ਹੋਲਡ ਦੇ ਉੱਤੇ ਹੈਗੀ ਹੈ, ਮੈਂ ਤੁਹਾਡੀ ਕਾਲਸ ਵੀ ਲਵਾਂਗਾ। ਜੇਕਰ ਤੁਸੀਂ ਵੀ ਆਪਣੇ ਪ੍ਰਤੀਕਰਮ ਮੇਰੇ ਨਾਲ ਸਾਂਝੇ ਕਰਨਾ ਚਾਹੁੰਦੇ ਹੋ ਤਾਂ ਇਸ ਹੇਠ ਲਿਖੇ ਨੰਬਰ ਦੇ ਉੱਤੇ
ਕਾਲ ਕਰ ਸਕਦੇ ਹੋ ਜਾਂ ਫਿਰ ਤੁਸੀਂ ਮੈਨੂੰ ਮੇਲ ਕਰ ਸਕਦੇ ਹੋ harkeerat@justbroadcasting.com info@justbroadcasting.com ਲਵਾਂਗੇ ਤੁਹਾਡੇ ਫੋਨ ਕਾਲਸ ਔਰ ਤੁਹਾਡੇ ਪ੍ਰਤੀਕਰਮ ਵੀ ਇਸ ਬ੍ਰੇਕ ਤੋਂ ਉਸ ਪਾਰ ਅਤੇ ਕੈਪਟਨ ਅਮਰਿੰਦਰ ਸਿੰਘ ਅਤੇ ਨਵਜੋਤ ਸਿੰਘ ਸਿੱਧੂ ਦੇ ਵਿੱਚ ਤਾਂ ਖੈਰ ਤਰੇੜ ਹੈ ਲੇਕਿਨ ਮੈਂ ਨਵਜੋਤ ਸਿੰਘ ਸਿੱਧੂ ਦੀ ਜਦ ਗੱਲ ਕਰਦਾ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਘੇਰਦੇ ਹੋਏ ਜ਼ਰੂਰ ਨਜ਼ਰ ਆਉਂਦੇ ਹਨ ਅਤੇ ਸੁਖਬੀਰ ਬਾਦਲ ਹੋਰਾਂ ਨੂੰ ਮਜੀਠੀਆ ਨੂੰ ਔਰ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਉਹ ਹਮੇਸ਼ਾ ਇਹੀ ਕਹਿੰਦੇ ਹੋਏ ਨਜ਼ਰ ਆ ਰਹੇ ਹਨ ਕਿ ਪੰਜਾਬ ਦੀ ਜਵਾਨੀ ਪੰਜਾਬ ਦੇ ਕਿਸਾਨ ਅਤੇ ਪੰਜਾਬ ਦੇ ਵਿੱਚ ਅੱਤਵਾਦ ਆ ਸਭ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ ਅਤੇ ਨਾਲੇ ਫਰੈਂਡਲੀ ਮੈਚ ਕੈਪਟਨ ਅਮਰਿੰਦਰ ਸਿੰਘ ਸ਼੍ਰੋਮਣੀ ਅਕਾਲੀ ਦਲ ਨਾਲ ਖੇਡ ਰਹੇ ਨੇ ਦੋਨੋਂ ਜਿਹੜੇ ਨੇ ਉਹ ਆਪਸ ਦੇ ਵਿੱਚ ਇਹਨਾਂ ਦੀ ਮਿਲੀ ਭਗਤ ਹੈ ਰੱਜੇ ਹੋਏ ਨੇ ਪੰਜਾਬ ਦੇ ਮਸਲਿਆਂ ਦੇ ਵੱਲ ਕੋਈ ਧਿਆਨ ਨਹੀਂ ਹੈਗਾ ਲੇਕਿਨ ਸ਼੍ਰੋਮਣੀ ਅਕਾਲੀ ਦਲ ਇਸ ਬਿਆਨ ਨੂੰ ਕਿਸ ਤਰੀਕੇ ਨਾਲ ਲੈਂਦੀ ਹੈ ਉਹ ਵੀ ਇੱਕ ਵਾਰੀ ਜਾਣ ਲੈਂਦੇ ਹਾਂ ਮੇਰੇ ਨਾਲ ਸਤਪਾਲ ਸਿੰਘ ਬਰਾੜ ਮੌਜੂਦ ਹਨ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਹਨ ਸਤਪਾਲ ਜੀ ਤੁਹਾਡਾ ਸਵਾਗਤ ਹੈ ਸਾਡੇ ਪ੍ਰੋਗਰਾਮ ਦੇ ਉੱਤੇ ਮੈਂ ਤੁਹਾਡਾ ਓਪਨਿੰਗ ਕਮੈਂਟ ਜਾਣਨਾ ਚਾਹਾਂਗਾ ਨਵਜੋਤ ਸਿੰਘ ਸਿੱਧੂ ਹੋਰਾਂ ਬਾਰੇ ਆਲੂਵਾਲੀਆ ਸਾਹਿਬ ਸਭ ਤੋਂ ਪਹਿਲਾਂ ਤਾਂ ਆਪ ਜੀ ਨੂੰ ਅਤੇ ਆਪ ਜੀ ਦੇ ਮਾਣ ਮੱਤੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਬਾਕੀ ਆਲੂਵਾਲੀਆ ਸਾਹਿਬ ਸਿੱਧੂ ਸਾਹਿਬ ਬਾਰੇ ਇੰਨਾ ਉਹ ਸੱਜ ਪਾ ਕੇ ਛੱਤੇ ਜਾ ਚੁੱਕੇ ਆ ਮੈਂ ਕੁਛ ਵਧਾਉਣਾ ਨਹੀਂ ਚਾਹੁੰਦਾ ਮੈਂ ਤਾਂ ਇੱਕੋ ਗੱਲ ਕਹਿੰਦਾ ਕਿ ਸਿੱਧੂ ਸਾਹਿਬ ਜਿਸ ਪਾਰਟੀ ਚ ਹੁੰਦੇ ਆ ਉਸੇ ਦੀ ਨਿੰਦਿਆ ਕਰਨਾ ਉਸੇ ਨੂੰ ਭੰਡਣਾ ਉਹਨਾਂ ਦੀ ਕਿਸਮਤ ਚ ਲਿਖਿਆ ਹੋਇਆ ਇਹ ਜਿਹੜੀ ਸਾਡੇ ਦੋਸ਼ ਲਾਉਂਦੇ ਸਾਡੇ ਨਾਲ ਹੀ ਰਹੇ ਕਿੰਨਾ ਚਿਰ ਇਹਨੂੰ ਲਿਆਂਦਾ ਕਿਹਨੇ ਜੀ ਵਾਜਪੇਈ ਸਾਹਿਬ ਨੇ ਲਿਆਂਦਾ ਸੀਗਾ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਮਾਣ ਦੇ ਕੇ ਇਹਨਾਂ ਨੂੰ ਦੋ ਤਿੰਨ ਵਾਰੀ ਬੜੇ ਮਾਣ ਨਾਲ ਇਹਨਾਂ ਨੂੰ ਉੱਥੋਂ ਐਮ ਪੀ ਬਣਿਆ ਅੰਮ੍ਰਿਤਸਰ ਸਾਹਿਬ ਤੋਂ ਬਾਦਲ ਸਾਹਿਬ ਨੂੰ ਇਹ ਆਪਣਾ ਫਾਦਰ ਸਾਹਿਬ ਕਹਿੰਦੇ ਹੁੰਦੇ ਸੀਗੇ ਤੇ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਕਹਿੰਦੇ ਰਹੇ ਆ ਤੇ ਅੱਜ ਕੱਲ ਜੋ ਵੇਖ ਰਹੇ ਆ ਆਪਾਂ ਸੋ ਮੇਰਾ ਕਹਿਣ ਤੋਂ ਭਾਵ ਇਹ ਵੀ ਜਿਹੜੇ ਇਨਸਾਨ ਦਾ ਕੋਈ ਅਸੂਲ ਹੀ ਨੀਗਾ ਉਹਦੇ ਬਾਰੇ ਆਪਾਂ ਕੀ ਕਹਿਣਾ ਹੁਣ ਖੁਦ ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਹੈ ਕਿ ਇਹਦੇ ਕਰਕੇ 68 ਸੀਟਾਂ ਤੇ ਪੰਜਾਬ ਤੋਂ ਬਾਹਰ ਤੇ 2 ਸੀਟਾਂ ਤੇ ਪੰਜਾਬ ਦੇ ਵਿੱਚ ਅਸੀਂ ਇਲੈਕਸ਼ਨ ਹਾਰ ਗਏ ਠੀਕ ਹੈ ਜੀ ਸੋ ਜੇ ਆਪਾਂ ਇਹਨਾਂ ਦੇ ਮੂੰਹ ਸੁਣੀਏ ਮੇਰੇ ਖਿਆਲ ਸਿੱਧੂ ਸਾਹਿਬ ਬਾਰੇ ਅਸੀਂ ਕੁਛ ਕਹਿ ਕੇ ਆਪ ਦੀ ਜਵਾਨ ਨੂੰ ਚਲੋ ਜੂਠਾ ਸਿੱਧੂ ਸਾਹਿਬ ਬਾਰੇ ਨਾ ਕਹਿ ਕੇ ਸ਼੍ਰੋਮਣੀ ਅਕਾਲੀ ਦਲ ਬਾਰੇ ਕਹਿ ਦਿਓ ਬੜਾ ਇਹ ਭਰੋਸਾ ਸੀਗਾ ਕਿ ਤੁਹਾਡੀ ਪਾਰਟੀ ਵਧੀਆ ਤਰੀਕੇ ਨਾਲ ਕੰਮ ਕਰੇਗੀ ਪੰਜਾਬ ਦੇ ਵਿੱਚ ਔਰ ਲੋਕ ਸਭਾ ਚੋਣਾਂ ਦੇ ਵਿੱਚ ਮੈਂ ਗੱਲ ਕਰ ਰਿਹਾ ਲੇਕਿਨ 8 ਸੀਟਾਂ ਹਾਰ ਗਈਆਂ ਔਰ 2 ਸੀਟਾਂ ਉਹੀ ਫੇਸਿਸ ਜਿੱਤੇ ਹਨ ਯਾਨੀ ਕਿ ਦੇਖੋ ਜੀ ਇਸ ਚੀਜ਼ ਨੂੰ ਦੂਸਰੇ ਰੂਪ 'ਚ ਲੈਣਾ ਪਊਗਾ ਜੀ ਸਾਡੇ ਜਿਸ ਜੋ ਮਾਹੌਲ ਇਸ ਸਰਕਾਰ ਨੇ ਪੈਦਾ ਕੀਤਾ ਇਲੈਕਸ਼ਨ ਤੋਂ ਪਹਿਲਾਂ ਆਮ ਤੌਰ ਤੇ ਜਦੋਂ ਇਲੈਕਸ਼ਨ ਹੁੰਦੀ ਹੈ ਤਾਂ ਇਲੈਕਸ਼ਨ ਮੁੱਦਿਆਂ ਤੇ ਲੜੀ ਜਾਂਦੀ ਹੈ ਨਾ ਕਿ ਤੁਸੀਂ ਕਿਹੜੇ ਮੁੱਦਿਆਂ ਦੇ ਉੱਤੇ ਇਲੈਕਸ਼ਨ ਲੜੀ ਸੀਗੀ ਇਲੈਕਸ਼ਨ ਲੜੀ ਜਾਂਦੀ ਹੈ ਮੁੱਦਿਆਂ ਤੇ ਕਿ 2.5 ਸਾਲ ਜੋ ਵਾਅਦੇ ਕੀਤੇ ਸੀਗੇ ਆਹ ਅਸੀਂ ਸੁਵਿਧਾਵਾਂ ਦੇਵਾਂਗੇ ਕਰਜ਼ੇ ਮਾਫ਼ ਕਰਾਂਗੇ ਅਸੀਂ ਉਹ ਕਰਾਂਗੇ ਇਹ ਕਰਾਂਗੇ ਉਹਦਾ ਕੀ ਕਰਨੇ ਤਾਂ ਸਾਡੀਆਂ ਬਣਾਈਆਂ ਹੋਈਆਂ ਤੇ ਤੁਹਾਨੂੰ ਲੱਗਦਾ ਕਿ ਫਿਰ ਜਿਹੜੇ ਸਿੱਧੂ ਬਿਆਨ ਦਿੰਦੇ ਹਨ ਉਹ ਗਲਤ ਦੇ ਰਹੇ ਹਨ ਉਹ ਕਹਿੰਦੇ ਹਨ ਕਿ ਪੰਜਾਬ ਨੂੰ ਲੁੱਟ ਕੇ ਖਾ ਗਏ ਸ਼੍ਰੋਮਣੀ ਅਕਾਲੀ ਦਲ ਪੰਜਾਬ ਨੂੰ ਲੁੱਟ ਕੇ ਖਾ ਗਏ ਬਾਦਲ ਸਿੱਧੂ ਸਾਹਿਬ ਦੀ ਧਰਮ ਪਤਨੀ ਸ਼੍ਰੋਮਣੀ ਅਕਾਲੀ ਦਲ ਸਰਕਾਰ ਦੇ ਵਿੱਚ ਐਂਡ ਤੱਕ ਮੰਤਰੀ ਰਹੇ ਹੈ ਇਸ ਕਰਕੇ ਉਹ ਤਾਂ ਕਿਸੇ ਮੂੰਹ ਨਾਲ ਕਹਿ ਹੀ ਨਹੀਂ ਸਕਦੇ ਆਹ ਬਰਗਾੜੀ ਮੁੱਦੇ ਦੇ ਆਹ ਜਿਹੜਾ ਬੇਅਦਬੀ ਤੇ ਰੌਲਾ ਪਾਉਂਦੇ ਇਹ ਉਦੋਂ ਸੁੱਤੇ ਪਏ ਸੀ ਤਾਂ ਸਾਡੇ ਨਾਲ ਸੀਗੇ ਸੋ ਬੇਨਤੀ ਇਹ ਹੈ ਵੀ ਇਹ ਸਾਰਾ ਕੁਛ ਜਦੋਂ ਇਹਨਾਂ ਕੋਲੇ ਕੁਛ ਕਹਿਣ ਤੋਂ ਨੀ ਹੁੰਦਾ ਗਾ ਇਨਕਲੂਡਿੰਗ ਕੈਪਟਨ ਸਰਕਾਰ ਜਿਹੜੀ ਇਲੈਕਸ਼ਨ ਲੜੀ ਹੈ ਇਲੈਕਸ਼ਨ ਦੇ ਵਿੱਚ ਮੁੱਦਾ ਕਿਹੜਾ ਸੀ ਕੋਈ ਵੀ ਨੀ ਸਿਰਫ ਦੂਸ਼ਣਬਾਜ਼ੀਆਂ ਖਜੇ ਸਾਡੀ ਪ੍ਰਾਪਤੀ ਕਹੀਏ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਅਸੀਂ ਵੋਟ ਬੈਂਕ 'ਚ ਵਾਧਾ ਕੀਤਾ ਹੈ ਸਾਡੇ 2 MP ਰਿਕਾਰਡ ਤੋੜ ਜਿੱਤੇ ਆ ਉਹ ਚੈਲੰਜ ਕਰਕੇ ਜਿੱਤੇ ਆ ਤੇ ਤੁਹਾਡੇ ਜਿਹੜੇ ਹੋਰ MP ਆਲਰੇਡੀ ਪਾਰਲੀਮੈਂਟ ਦੇ ਵਿੱਚ ਸੀਗੇ ਉਹ ਕਿਵੇਂ ਹਾਰ ਗਏ ਫਿਰ ਨਹੀਂ ਜੀ ਦੇਖੋ ਸਾਡੇ ਜਿਹੜੇ ਹਾਰੇ ਆ ਉਹਨਾਂ ਦੀ ਲੀਡ ਦੇਖੋ ਉਹਨਾਂ ਨੂੰ ਜਿਸ ਤਰ੍ਹਾਂ ਇਹਨਾਂ ਨੇ ਪ੍ਰਚਾਰ ਦੇ ਸਾਧਨ ਬਣਾਏ ਆਪਦੇ ਤੁਸੀਂ ਮੁੱਦਿਆਂ ਤੇ ਮੈਂ ਬੇਨਤੀ ਫਿਰ ਕਰਦਾ ਸਾਡੇ ਵੋਟ ਬੈਂਕ ਦੇ ਵਿੱਚ ਵਾਧਾ ਹੈ ਆਉਣ ਵਾਲੀ ਸਰਕਾਰ ਮੈਂ ਗਰੰਟੀ ਨਾਲ ਕਹਿ ਸਕਦਾ ਆਮ ਆਦਮੀ ਪਾਰਟੀ ਖਤਮ ਹੋ ਗਈ ਹੈ ਕਾਂਗਰਸ ਪਾਰਟੀ ਕੋਲ ਕੁਛ ਕਹਿਣ ਨੂੰ ਰਿਹਾ ਨੀ ਪੰਜਾਬ ਦੇ ਲੋਕ ਇਸ ਮੌਕੇ ਪੰਜਾਬ ਦੇ ਵਿੱਚ ਬੇਚੈਨੀ ਹੈ ਕਾਂਗਰਸ ਨਵਜੋਤ ਸਿੰਘ ਸਿੱਧੂ ਦਾ ਕਹਿੰਦੇ ਆ ਕਿ ਮੈਂ ਆ ਗਿਆ ਤੇ ਮੈਂ ਤਾਂ ਜੜ ਤੋਂ ਖਤਮ ਕਰ ਦਾਂਗਾ ਸ਼੍ਰੋਮਣੀ ਅਕਾਲੀ ਦਲ ਨੂੰ ਦੇਖੋ ਜੀ ਦੇਖੋ ਗੁਰੂ ਮਹਾਰਾਜ ਬਣਾਉਣ ਵਾਲਾ ਹੁੰਦਾ ਹੈ ਤੇ ਗੁਰੂ ਮਹਾਰਾਜ ਜਿਹੜਾ ਖਤਮ ਕਰਨ ਵਾਲੇ ਬੰਦੇ ਨੂੰ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦਾ ਸਿੱਧੂ ਸਾਹਿਬ ਤਾਂ ਇੰਨਾ ਹੀ ਬਹੁਤ ਹੈ ਜੇ ਉਹ ਖੁਦ ਮੰਤਰੀ ਦੇ ਤੌਰ ਤੇ ਸਰਵਾਈਵ ਕਰ ਜਾਣ ਕਾਂਗਰਸ ਮੁਕਤ ਭਾਰਤ ਦੀ ਸ਼ੁਰੂਆਤ ਹੋ ਚੁੱਕੀ ਹੈ ਲੋਕਾਂ ਦੇ ਕੰਧ ਤੇ ਲਿਖਿਆ ਪੜ ਲਿਆ ਇਹਨਾਂ ਦਾ ਜੇ ਰਾਹੁਲ ਗਾਂਧੀ ਪ੍ਰਧਾਨ ਖੁਦ ਹਾਰ ਗਿਆ ਜਿਹਦੇ ਸਿੱਧੂ ਸਾਹਿਬ ਨੇ ਸਾਰਾ ਜ਼ੋਰ ਲਾ ਲਿਆ ਸਿੱਧੂ ਸਾਹਿਬ ਸਾਡਾ ਕੀ ਕਰ ਸਕਦਾ
ਕਰਕੇ ਚਲੋ ਹੁਣ ਤਾਂ ਤੁਹਾਡੇ ਤੁਹਾਡੇ ਸੀਨੀਅਰ ਲੀਡਰਸ ਹੁਣ ਪਾਰਲੀਮੈਂਟ ਦੇ ਵਿੱਚ ਪਹੁੰਚ ਗਏ, ਪੰਜਾਬ ਦੇ ਲਈ ਕੀ ਸੌਗਾਤ ਲੈ ਕੇ ਆ ਰਹੇ ਹੋ? ਪੰਜਾਬ ਦੇ ਵਿੱਚ ਸਭ ਤੋਂ ਵੱਡੀ ਗੱਲ ਤੇ ਇਹ ਜੀ, ਸਾਡੇ ਦੋ ਸਾਡੇ ਜਿੱਤੇ ਹੋਏ, ਇੱਕ ਹਰਦੀਪ ਪੁਰੀ ਜੀ ਉਹ ਨਹੀਂ ਜਿੱਤ ਸਕੇ ਅੰਮ੍ਰਿਤਸਰ ਤੋਂ, ਪਰ ਉਹਦੇ ਬਾਵਜੂਦ ਵੀ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਅੱਜ ਉਹ ਉੱਤੇ ਮੰਤਰੀ ਹੈ। ਪੰਜਾਬ ਦੇ ਵਿੱਚ ਸਾਡਾ ਬਹੁਤ ਵੱਡਾ ਏਜੰਡਾ ਹੈ। ਸਭ ਤੋਂ ਪਹਿਲਾਂ ਤਾਂ ਇਹ ਜਿਹੜੇ ਅਸੀਂ ਰੋਕਣਾ ਇਹ ਗੱਲ ਕਿ ਜਿਹੜੀ ਇਹ ਰਾਜਨੀਤੀ ਕਰ ਰਹੇ ਆ, ਅੱਗ ਨਾਲ ਖੇਡ ਰਹੇ ਆ, ਧਾਰਮਿਕ ਭਾਵਨਾਵਾਂ ਭਟਕਾ ਕੇ ਆਪਦੇ 5 ਸਾਲ ਪੂਰੇ ਕਰਨੇ ਚਾਹੁੰਦੇ, ਅਸੀਂ ਇਹਨਾਂ ਨੂੰ ਕਰਦੇ ਦੇਵਾਂਗੇ। ਬਰਾੜ ਸਾਹਿਬ, ਵਟ ਯੂ ਵਿਲ ਗੈਟ ਫॉर ਫॉर ਪੰਜਾਬ? ਸਿੰਪਲ ਕੁਐਸਚਨ ਹੈ ਕਿ ਤੁਸੀਂ ਪੰਜਾਬ ਦੇ ਲਈ ਕੀ ਲੈ ਕੇ ਆ ਰਹੇ ਹੋ? ਹੁਣ ਕੇਂਦਰ ਦੇ ਵਿੱਚ ਮੋਦੀ ਦੀ ਸਰਕਾਰ ਹੈ, ਦੋ ਤੁਹਾਡੇ ਸੀਨੀਅਰ ਲੀਡਰਸ ਪਾਰਲੀਮੈਂਟ ਦੇ ਵਿੱਚ ਪਹੁੰਚ ਗਏ, ਕੀ ਸੁਗਾਤ ਲੈ ਕੇ ਆਉਂਗੇ? ਦੇਖੋ ਜੀ, ਸਾਡਾ ਪ੍ਰੋਗਰਾਮ ਅਜੇ ਅਸੀਂ ਪੂਰਾ ਲਿਖਣਾ ਹੈ, ਅਨਾਉਂਸ ਕਰਨਾ ਹੈ, ਪਰ ਮੈਂ ਤੁਹਾਨੂੰ ਇੱਕ ਬੇਨਤੀ ਜ਼ਰੂਰ ਕਰਦਾ ਕਿ ਜਦੋਂ ਵੀ ਬੀਬੀ ਹਰਸਿਮਰਤ ਕੌਰ ਬਾਦਲ ਪਹਿਲਾਂ ਵੀ ਕੈਬਨਿਟ ਮੰਤਰੀ ਰਹੇ ਹੈ, ਪ੍ਰੋਸੈਸ ਫੂਡ ਪ੍ਰੋਸੈਸਿੰਗ ਦੇ ਵਿੱਚ ਸੀਗੇ, ਪੰਜਾਬ ਦੇ ਵਿੱਚ ਖਾਸ ਤੌਰ ਤੇ ਅਬੋਹਰ ਏਰੀਆ ਜਿਹੜਾ ਪੰਜਾਬ ਦਾ ਜਿੱਥੇ ਸਾਡੀ ਬਾਗਬਾਨੀ ਹੁੰਦੀ ਹੈ ਉੱਥੇ, ਤੇ ਕਹੋ ਫਿਰ ਬੀਬੀ ਜੀ ਨੂੰ ਦਰਖਾਸਤ ਕਰੋ ਕਿ ਕੇਂਦਰ ਸਰਕਾਰ ਨੂੰ ਕਹਿਣ ਕਿ ਸਵਾਮੀਨਾਥਨ ਰਿਪੋਰਟ ਲਾਗੂ ਕਰਨ, ਕਿਉਂਕਿ ਇਹ ਵੀ ਮੈਨੀਫੈਸਟੋ ਦੇ ਵਿੱਚ ਤੁਸੀਂ ਵੀ ਲਿਖਿਆ ਸੀਗਾ, ਨਾਲੇ ਕੇਂਦਰ ਸਰਕਾਰ ਨੇ ਵੀ ਲਿਖਿਆ ਸੀਗਾ, ਜੇਕਰ ਅਗਰ ਸਵਾਮੀਨਾਥਨ ਰਿਪੋਰਟ ਲਾਗੂ ਹੁੰਦੀ ਹੈ ਤੇ ਪੰਜਾਬ ਦੇ ਕਿਸਾਨਾਂ ਨੂੰ ਇਜ਼ਾਫਾ ਹੋਏਗਾ। ਬਿਲਕੁਲ, ਸਵਾਮੀਨਾਥਨ ਦੀ ਜੋ ਰਿਪੋਰਟ ਹੈ ਅਸੀਂ ਉਹਨੂੰ ਲਾਗੂ ਕਰਾਉਣ ਦੀ ਆਪਦੇ ਵੱਲੋਂ ਪੂਰੀ ਦ੍ਰਿੜਤਾ ਨਾਲ ਐਤਕੀ ਬਲਕਿ ਕਰਵਾ ਕੇ ਹਟਾਂਗੇ। ਔਰ ਵੱਡੀ ਗੱਲ ਇਹ ਹੈ, ਚਲੋ ਠੀਕ ਹੈ ਜੀ, ਠੀਕ ਹੈ, ਮਿਹਰਬਾਨੀ ਤੁਹਾਡੀ ਬਰਾੜ ਸਾਹਿਬ, ਤੁਸੀਂ ਆਪਣੇ ਪ੍ਰਤੀਕਰਮ ਸਾਡੇ ਨਾਲ ਸਾਂਝੇ ਕੀਤੇ ਔਰ ਆਪਣੇ ਬਿਆਨ ਦਿੱਤੇ, ਤੇ ਇਹ ਸੀਗੇ ਸਤਪਾਲ ਸਿੰਘ ਬਰਾੜ, ਬੁਲਾਰੇ ਸ਼੍ਰੋਮਣੀ ਅਕਾਲੀ ਦਲ ਦੇ, ਕਾਫੀ ਸਾਰੇ ਕਾਲਰਸ ਇਸ ਟਾਈਮ ਮੇਰੇ ਨਾਲ ਜੁੜੇ ਹੋਏ ਹਨ। ਜੇਕਰ ਤੁਸੀਂ ਵੀ ਮੈਨੂੰ ਕਾਲ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਪ੍ਰਤੀਕਰਮ ਮੇਰੇ ਨਾਲ ਸਾਂਝੇ ਕਰ ਸਕਦੇ ਹੋ, ਲੇਕਿਨ ਮੈਂ ਬ੍ਰੇਕ ਤੋਂ ਜਾਣ ਤੋਂ ਪਹਿਲਾਂ ਇੱਕ ਕਾਲ ਆਪਣੇ ਕਾਲਰਸ ਦੀ ਜ਼ਰੂਰ ਲੈ ਲਵਾਂ, ਉਸ ਤੋਂ ਬਾਅਦ ਮੇਰੇ ਨਾਲ ਬੜੇ ਸਾਰੇ ਹੋਰ ਵੀ ਕਾਲਰਸ ਨੇ, ਉਹਨਾਂ ਦੀ ਵੀ ਕਾਲ ਆਪਾਂ ਲਵਾਂਗੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਵਧੀਆ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧਾਲੀਵਾਲ ਬੋਲ ਰਿਹਾ ਕੈਲੀਫੋਰਨੀਆ ਤੋਂ ਜੀ। ਧਾਲੀਵਾਲ ਸਾਹਿਬ ਠੀਕ ਹੋ? ਬਸ ਠੀਕ ਹਾਂ, ਤੁਸੀਂ ਸੁਣਾਓ। ਬਿਲਕੁਲ ਧਾਲੀਵਾਲ ਸਾਹਿਬ, ਚੜ੍ਹਦੀ ਕਲਾ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਮੰਚ ਦੇ ਉੱਤੇ ਤੁਸੀਂ? ਅੱਛਾ, ਪਹਿਲੀ ਗੱਲ ਤਾਂ ਸਤਪਾਲ ਸਾਹਿਬ ਬੜੇ ਪੜ੍ਹੇ ਲਿਖੇ ਇੰਜੀਨੀਅਰ ਬੰਦੇ ਆ ਜੀ, ਔਰ ਉਹਨਾਂ ਨੂੰ ਸੱਚ ਬੋਲਣਾ ਚਾਹੀਦਾ। ਪਿਛਲੇ 10 ਸਾਲਾਂ ਦੇ ਵਿੱਚ ਜੋ ਬਾਦਲਾਂ ਨੇ ਕੀਤਾ, ਜੋ ਗੁਰੂ ਦੀ ਗੋਲਕ ਦੀ ਲੁੱਟ ਕੀਤੀ, ਜੋ ਪੰਜਾਬ ਦੇ ਰਿਸੋਰਸ ਲੁੱਟ ਕੀਤੇ, ਜੋ ਇਹਨਾਂ ਨੇ ਪਾਣੀਆਂ ਨੂੰ ਗੰਧਲੇ ਕੀਤਾ, ਜੋ ਕੁਛ ਪੰਜਾਬ ਦੀ ਸਿਹਤ ਨਾਲ ਖਿਲਵਾੜ ਕੀਤਾ, ਜੋ ਕਿਸਾਨਾਂ ਨਾਲ ਕੀਤਾ, ਜੋ ਹੈਲਥ ਨਾਲ ਹੋਸਪਿਟਲਾਂ ਨਾਲ ਕੀਤਾ, ਜਿੰਨਾ ਫਰਾਡ, ਉਹਦੇ ਬਾਰੇ ਸੱਚ ਬੋਲਣਾ ਚਾਹੀਦਾ ਸੀ, ਮੇਰੀ ਬੇਨਤੀ ਉਹਨਾਂ ਅੱਗੇ। ਅੱਛਾ ਜੀ, ਦੂਜੀ ਗੱਲ, ਜੇ ਕੈਪਟਨ ਸਾਹਿਬ ਫਰੈਂਡਲੀ ਮੈਚ ਨਹੀਂ ਖੇਡ ਰਹੇ ਤੇ ਇਹਨਾਂ ਨੇ ਇਲੈਕਸ਼ਨ 17 ਦੀ ਇਲੈਕਸ਼ਨ ਤੋਂ ਪਹਿਲਾਂ ਇਹ ਕਿਹਾ ਸੀ ਮੈਂ ਆਉਂਦੀਆਂ ਸਾਰੀਆਂ ਬਾਦਲਾਂ ਦੀਆਂ ਬੱਸਾਂ ਦੇ ਰੂਟ ਪਰਮਿਟ ਕੈਂਸਲ ਕਰ ਦੂੰਗਾ, ਮੈਂ ਰੋਡਵੇ ਚਲਾਊਂਗਾ, ਮੈਂ ਪੰਜਾਬ ਦਾ ਖਜ਼ਾਨਾ ਭਰੂੰਗਾ। ਬਾਦਲਾਂ ਦੀਆਂ ਬੱਸਾਂ 700 ਤੋਂ 900 ਹੋ ਗਈਆਂ, ਬਾਦਲਾਂ ਦੇ ਚੈਨਲ ਜਿਹੜੇ ਆ ਉਹ 4 ਵੱਧ ਗਏ, ਬਾਦਲਾਂ ਦਾ ਸੈਂਡ ਦਾ ਜਿਹੜਾ ਸੀ ਅੱਧੇ ਨਾਲੋਂ ਜ਼ਿਆਦਾ ਉਹੀ ਉਹ ਕਰ ਰਹੇ ਆ ਫਰਾਡ ਸੈਂਡ। ਦੇਖੋ, ਬਾਦਲਾਂ ਦਾ ਡਰੱਗ ਜਿਹੜਾ ਵਾ, ਜਿਹੜੀ ਮਰਜ਼ੀ ਕਾਰਨਰ ਤੋਂ ਅੱਜ ਵੀ ਚਿੱਟਾ ਲੈ ਲਓ ਤੁਸੀਂ। ਇਹਨਾਂ ਨੇ ਕੈਬਨਿਟ ਦੇ ਵਿੱਚ ਕਿਹਾ, ਵਿਧਾਨ ਸਭਾ ਦੇ ਵਿੱਚ ਕਿਹਾ ਕਿ ਸਾਡੇ ਪੁਰਖਿਆਂ ਦੇ ਰਿਲੇਸ਼ਨ ਆ ਮਜੀਠੀਆਂ ਨਾਲ, ਮੈਂ ਨੀ ਮਜੀਠੀਆਂ ਨੂੰ ਕੁਛ ਵੀ ਕਹਿਣਾ, ਜਦਕਿ ਉਹਦਾ ਸਿੱਟ ਦੀ ਰਿਪੋਰਟ ਦੇ ਵਿੱਚ ਹਾਈ ਕੋਰਟ ਦੇ ਵਿੱਚ ਨਾ ਆ ਅੱਗੇ ਇਹ ਇਨਵਾਲਵ ਆ ਉਹਦੇ ਵਿੱਚ, ਇਹਨਾਂ ਨੇ ਕੁਛ ਨੀ ਕੀਤਾ। ਸਿੱਧੂ ਸੱਚਾ ਸੁੱਚਾ ਬੰਦਾ ਹੈ, ਇਹਨਾਂ ਨੇ ਅੱਜ ਕਿਹਾ ਚੰਡੀਗੜ੍ਹ ਕੇ ਹੂ ਇਜ਼ ਸਿੱਧੂ, ਸਿੱਧੂ ਨੇ ਦੱਸਿਆ ਮੈਂ 20 ਸਾਲ ਕ੍ਰਿਕਟ ਖੇਲੀ ਆ ਔਰ ਮੈਂ 20 ਸਾਲ ਟੈਲੀਵਿਜ਼ਨ ਤੇ ਰਾਜ ਕੀਤਾ, ਮੈਂ 5 ਵਾਰ ਦਾ MP ਆ, ਮੈਂ ਹੁਣ ਵੀ MLA ਆ, ਔਰ ਉਸ ਤੋਂ ਬਾਅਦ ਸਿੱਧੂ ਦੇ ਨਾਲ ਜੈਲ ਸੀ ਕਿਉਂ ਆ ਵਾਲੀਆ ਸਾਹਿਬ, ਤੁਸੀਂ ਵੀ ਜਾਣਦੇ ਹੋ, ਤੁਸੀਂ ਸਾਡੇ ਨਾਲੋਂ ਬਹੁਤ ਜ਼ਿਆਦਾ ਨੌਲੇਜ ਹੈ ਤੁਹਾਡੀ, ਕਿਉਂਕਿ ਉਹਨਾਂ ਨੂੰ ਪ੍ਰਿਯੰਕਾ ਗਾਂਧੀ ਤੇ ਰਾਹੁਲ ਗਾਂਧੀ ਲੈ ਕੇ ਆਏ ਆ ਤੇ ਇਹ ਡਾਈਜੈਸਟ ਨਹੀਂ ਕਰ ਸਕੇ, ਉਹਨੂੰ ਮਿਨਿਸਟਰ ਉਹਨੂੰ ਬਣਾਉਣਾ ਪਿਆ, ਉਹਦੀ ਕੈਪੇਬਿਲਿਟੀ ਆ ਮਿਨਿਸਟਰ ਬਣਨ ਦੀ। ਠੀਕ ਹੈ, ਕੈਪਟਨ ਸਾਹਿਬ ਇਹ ਦੱਸਣ ਉਹ ਕਿੱਥੇ ਗਲਤ ਆ। ਠੀਕ ਹੈ ਜੀ, ਸਾਹਿਬ ਨੇ ਕਿਹਾ ਉਹ ਸ਼ਹਿਰਾਂ ਚੋਂ ਨਹੀਂ ਜਿੱਤੇ ਇਹਦਾ ਸਿੱਧੂ ਦਾ ਕਰਕੇ। ਠੀਕ ਹੈ ਜੀ, ਉਹ ਕਹਿੰਦਾ ਵੀ ਲੁਧਿਆਣੇ ਚੋਂ ਜਿੱਤੇ ਹੋ ਕਿ ਨਹੀਂ, ਠੀਕ ਹੈ ਜੀ, ਅੰਮ੍ਰਿਤਸਰ ਚੋਂ ਜਿੱਤੇ ਹੋ ਕਿ ਨਹੀਂ, ਠੀਕ ਹੈ ਜੀ, ਪਟਿਆਲੇ ਚੋਂ ਜਿੱਤੇ ਹੋ ਕਿ ਨਹੀਂ, ਉਹ ਸ਼ਹਿਰ ਨਹੀਂ ਗੇ, ਉੱਥੇ ਵੀ ਤੇ ਮੇਰੀ ਜਿਹੜੀ ਉਹ, ਜਦਕਿ ਉਹ ਕਹਿੰਦਾ IAS ਅਫਸਰ ਜਿਹੜੇ ਉਹ ਇਹਦਾ ਲਾਏ ਆ ਕੈਪਟਨ ਦੇ, ਮੈਨੂੰ ਨੀ ਪੁੱਛਦਾ। ਠੀਕ ਹੈ ਜੀ, ਉਹ ਕਹਿੰਦਾ ਮੇਅਰ ਇਹਨੇ ਬਣਾਏ ਆ, ਮੈਨੂੰ ਨੀ ਪੁੱਛਿਆ, ਫਿਰ ਵੀ ਮੈਂ ਇਹਨਾਂ ਨੂੰ ਫੰਡਸ ਕ੍ਰੀਏਟ ਕਰਕੇ ਦਿੱਤੇ ਔਰ ਅੱਜ 10,000 ਕਰੋੜ ਰੁਪਈਆ ਜਿਹੜਾ ਵਾ ਉਹ ਸਾਡੇ ਕੋਲੇ ਆ ਲਾਉਣ ਲਈ, ਜਿੱਦਣ ਮੈਂ ਲਿਆ ਸੀ 3 ਮਹੀਨੇ। I think you have a valid point, Taliwal sahab, ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਮੇਰਾ ਮਤਲਬ ਹੈ ਸਿੱਧੂ ਇਜ਼ ਰਾਈਟ,
ਇਜ਼ ਅ ਰਾਈਟ ਚੋਇਸ। ਠੀਕ ਹੈ ਜੀ, 99% ਸਿੱਧੂ ਦਾ ਰਾਈਟ ਕੈਪਟਨ ਇਜ਼ ਰੋਂਗ। ਠੀਕ ਹੈ ਜੀ, ਠੀਕ ਹੈ ਜੀ, ਮੈਂ ਆਪਣੇ ਦਰਸ਼ਕਾਂ ਦਾ ਵੀ ਪੁੱਛ ਲੈਣਾ, ਜੇਕਰ ਤੁਹਾਨੂੰ ਵੀ ਕੁਝ ਅਜਿਹਾ ਲੱਗਦਾ ਜਾਂ ਫਿਰ ਤੁਸੀਂ ਇਹਨਾਂ ਦੀ ਗੱਲ ਦੇ ਨਾਲ ਸਹਿਮਤ ਨਹੀਂ ਹੋ ਤਾਂ ਇਸ ਹੇਠ ਲਿਖੇ ਨੰਬਰ ਦੇ ਉੱਤੇ ਮੈਨੂੰ ਕਾਲ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਮੈਨੂੰ ਮੇਲ ਵੀ ਕਰ ਸਕਦੇ ਹੋ info@justbroadcasting.com, harkirat@justbroadcasting.com ਦੇ ਉੱਤੇ। ਲਵਾਂਗੇ ਤੁਹਾਡੇ ਫੋਨ ਕਾਲਸ ਇਸ ਬ੍ਰੇਕ ਤੋਂ ਉਸ ਪਾਰ। ਅਤੇ ਹੁਣ ਸਮਾਂ ਜੀ ਤੁਹਾਡੀ ਫੋਨ ਕਾਲਸ ਲੈਣ ਦਾ, ਕਾਫੀ ਸਾਰੀ ਕਾਲਸ ਹੋਲਡ ਦੇ ਉੱਤੇ ਹੈਗੀਆਂ। ਲੈਟਸ ਟੇਕ ਅ ਕਾਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ? ਹਾਂਜੀ ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਗੁਰਚਰਨ ਬੋਲਦੀ ਹਾਂ ਯੂਐਸਏ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਵਿਚਾਰ ਰੱਖਣੇ ਚਾਹੋਗੇ? ਹਾਂਜੀ, ਮੇਰਾ ਵਿਚਾਰ ਇਹ ਹੈ ਵੀ ਕੈਪਟਨ ਅਤੇ ਸਿੱਧੂ ਦੀ ਲੜਾਈ 'ਚ ਮੈਨੂੰ ਨਹੀਂ ਲੱਗਦਾ ਵੀ ਰਾਹੁਲ ਗਾਂਧੀ ਸਿੱਧੂ ਨੂੰ ਬਾਹਰ ਕੱਢਣਗੇ, ਕਿਉਂਕਿ ਉਹ ਸਟਾਰ ਪ੍ਰਚਾਰਕ ਆ। ਹੁਣ ਜਿਹੜੇ ਮੰਤਰੀ ਸਿੱਧੂ ਦੇ ਖਿਲਾਫ ਬੋਲਦੇ ਆ ਉਹਨਾਂ ਨੂੰ ਘੱਗਰ ਦਰਿਆ ਤੋਂ ਪਰੇ ਕੋਈ ਜਾਣਦਾ ਨਹੀਂ ਜੀ। ਸਿੱਧੂ ਸਾਰੇ ਦੇਸ਼ ਦਾ ਸਟਾਰ ਪ੍ਰਚਾਰਕ ਆ, ਮੈਨੂੰ ਨਹੀਂ ਲੱਗਦਾ ਵੀ ਰਾਹੁਲ ਉਹਨਾਂ ਨੂੰ ਗਵਾਊਗਾ। ਠੀਕ ਹੈ ਜੀ, ਹਾਂਜੀ, ਓਕੇ, ਮਿਹਰਬਾਨੀ ਤੁਹਾਡੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ? ਹੈਲੋ, ਸਤਿ ਸ਼੍ਰੀ ਅਕਾਲ ਜੀ, ਮੈਂ ਸ਼ੇਰਗਿੱਲ ਬੋਲਦਾ ਜੀ, ਲੋਸ ਐਂਜਲਸ ਤੋਂ। ਸਤਿ ਸ਼੍ਰੀ ਅਕਾਲ ਸ਼ੇਰਗਿੱਲ ਸਾਹਿਬ, ਠੀਕ ਹੋ? ਹਾਂਜੀ, ਠੀਕ ਹੈ ਜੀ। ਮੈਂ ਤਾਂ ਜੀ ਇਹ ਗੱਲ ਕਹੂੰਗਾ ਵੀ ਜਿਹੜੀ ਅੱਗਲੇ ਪੰਜਾਬੀ ਆਪਣੇ ਪੰਜਾਬ ਦੇ ਵਿੱਚ ਰਵਾਇਤੀ ਪਾਰਟੀਆਂ ਦੀ ਸਿਆਸਤ ਸੀ ਨਾ, ਜਿਹੜੇ ਲੀਡਰ ਸੀਗੇ ਜੀ, ਇੱਕ ਦੂਜੇ ਇਹੋ ਜਿਹੀ ਮਤਲਬ ਘਟੀਆ ਜੀ ਲੈਂਗੂ ਵਰਤ ਕੇ ਕੁੱਤੇ ਹੋਵੇ ਲੋਕ ਕਹਿ ਕੇ ਮੈਂ ਤੁਹਾਨੂੰ ਧੋਣੋਂ ਫੜ ਲੂੰਗਾ, ਧੋਣੋਂ ਮਰੋੜ ਦੂੰਗਾ, ਖੂੰਡਾ ਮਾਰੂੰਗਾ, ਉਹੋ ਜਿਹੀ ਸਿਆਸਤ ਇਹਨਾਂ ਦੀ ਚਲਾਈ ਹੋਈ ਸੀ। ਤੇ ਉਦੋਂ ਵੱਧ ਨੀ ਸੀ ਜਾਂਦੇ, ਉਹ ਐਂ ਕਹਿ ਕੇ ਵੀ ਜੇ ਤਾਂ ਤੁਸੀਂ ਇੰਨੇ ਕੁ ਕਹਿ ਕੇ ਮੈਨੂੰ ਆਪਦੀ ਕੁਰਸੀ ਤੇ ਆ ਗਏ ਤੇ ਤੁਸੀਂ ਆਪਦਾ ਕੋਤਾ ਪੂਰ ਲਿਓ, ਆਪਦਾ ਆਨੰਦ ਲਿਓ, ਮਲਾਈਆਂ ਖਾਇਓ, ਤੇ ਜੇ ਸਾਡਾ ਚੱਲ ਗਿਆ ਤਾਂ ਅਸੀਂ ਜਾਵਾਂਗੇ। ਪਰ ਮੈਂ ਇੱਕ ਗੱਲ ਕਹੂੰਗਾ ਜੀ, ਸਿੱਧੂ ਜਿਹੜਾ ਇੱਕ ਨਵੇਕਲਾ ਜਾ ਆ ਗਿਆ, ਬੇਬਾਕ ਹੈ, ਤੇ ਜਿਹਨੂੰ ਮੇਰਾ ਖਿਆਲ ਵੀ ਪੈਸੇ ਦੀ ਵੀ ਕੋਈ ਲੋੜ ਨੀ, ਕਿਉਂਕਿ ਪੈਸੇ ਚ ਵੀ ਬਿੱਲ ਸੀ ਪੂਰਾ। ਪੰਜਾਬ ਦੇ ਖਜ਼ਾਨੇ ਦੀ ਚਾਬੀ ਨਵਜੋਤ ਸਿੰਘ ਸਿੱਧੂ ਨੂੰ ਦੇਣੀ ਚਾਹੀਦੀ ਹੈ ਕਿ ਨਹੀਂ, ਮੈਂ ਸਾਰੇ ਦਰਸ਼ਕਾਂ ਤੋਂ ਸਵਾਲ ਪੁੱਛਣਾ ਚਾਹੁੰਦਾ, ਔਰ ਮੈਂ ਚਾਹੁੰਦਾ ਤੁਸੀਂ ਇਸ ਹੇਠ ਲਿਖੇ ਨੰਬਰ ਦੇ ਉੱਤੇ ਕਾਲ ਕਰਕੇ ਆਪਣੇ ਪ੍ਰਤੀਕਰਮ ਸਾਡੇ ਨਾਲ ਸਾਂਝੇ ਕਰੋ ਜੀ। ਸ਼ੇਰਗਿੱਲ ਸਾਹਿਬ, ਹਾਂਜੀ, ਤੇ ਉਹ ਮੈਂ ਕਹੂੰਗਾ, ਹਾਂ ਠੀਕ ਹੈ, ਬੇਬਾਕ ਹੈ ਸਿੱਧੂ, ਪਰ ਜਿਹੜੀ ਗੱਲ ਨਾ ਵੀ ਜਿੰਨੀ ਕੁ ਬੇਬਾਕੀ ਨਾਲ ਚੱਲ ਰਿਹਾ ਓਨੀ ਕੁ ਇਹਨਾਂ ਨੂੰ ਮਨਜ਼ੂਰ ਨੀ ਗੀ, ਜਿਵੇਂ ਖਾਸ ਕਰਕੇ ਜਿਵੇਂ ਉਹਦਾ ਕਹਿਣਾ ਵੀ ਦੂਜਾ ਜਿਹੜੇ ਪਾਰਟੀਆਂ ਨਾਲ ਰਲੇ ਹੋਏ ਮਿਲੀ ਗਲੀ ਗੇਮ ਖੇਡਦੇ ਆ। ਆਹ ਜਿਹੜੀ ਬਾਦਲ ਵਾਲੀ ਗੱਲ ਹੈ ਵੀ ਉਹਦੇ ਬੇਅਦਬੀ ਵਾਲੀ, ਉਹ ਪਹਿਲਾਂ ਸਾਰੇ 40 ਦੇ 40 MLA ਵੀ ਇਹਦੇ ਨਾਲ ਸੀ, ਮੰਤਰੀ ਵੀ ਨਾਲ ਸੀ, ਪਰ ਉਹ ਇੰਨਾ ਨੀ ਚਾਹੁੰਦੇ ਕਿਉਂਕਿ ਵੀ ਐਡੀ ਦੂਰ ਤੱਕ ਜਾਓ, ਕਿਉਂਕਿ ਉਹ ਕਿਤੇ ਨਾ ਕਿਤੇ ਕਮੀਆਂ ਇਹਨਾਂ ਦੇ ਸਾਰਿਆਂ ਦੇ ਵਿੱਚ ਹੈਗੀਆਂ। ਸਿੱਧੂ ਬੇਦਾਗ ਹੈ, ਮੈਂ ਕਹੂੰਗਾ ਜੇ ਉਹ ਜਿਹੇ ਬੰਦੇ ਨੂੰ ਦਿੱਤੀ ਜਾਂਦੀ ਆ, ਪਰ ਇਹ ਜੀ ਰਵਾਇਤੀ ਪਾਰਟੀਆਂ ਚੱਲਦੀ ਨਹੀਂ ਬਾਈ ਜੀ, ਕੈਪਟਨ ਵੀ ਕਸੂਤਾ ਫਸ ਗਿਆ ਤੇ ਇਹ ਵੀ ਕਸੂਤਾ ਫਸ ਗਿਆ, ਕਿਉਂਕਿ ਕੈਪਟਨ ਹੀ ਬਾਈ ਜੀ ਕਰ ਨਹੀਂ ਸਕਦਾ, ਕਿਉਂਕਿ ਭਾਜਪਾ ਉੱਤੇ ਬੁਰੀ ਤਰ੍ਹਾਂ ਹੈਵੀ ਹੈ ਤੇ ਇਹ ਤੇ ਕੁੰਡਾ ਲਮਕਦਾ, ਉਦੋਂ ਹੀ ਕੇਸ ਖੋਲ ਲੈਣੇ ਆ। ਸੋ ਇਹ ਇੱਕ ਤਰ੍ਹਾਂ ਦੀ ਹੈ, ਦੋ ਤਰ੍ਹਾਂ ਦੀ ਇਹਨਾਂ ਦੀ, ਜਦੋਂ ਜੈਦੀ 2 ਸਾਲ ਪੂਰੇ ਕਰਨਗੇ ਲਮਕਾਉਣਗੇ ਤੇ ਪੰਜਾਬ ਦੇ ਅਸਲੀ ਮੁੱਦਿਆਂ ਨੂੰ ਭੁੱਲ ਜਾਣਗੇ, ਮੈਂ ਤਾਂ ਮੇਰਾ ਖਿਆਲ ਇਹੀ ਹੈ। ਠੀਕ ਹੈ ਜੀ, ਅਹਿਮ ਗੱਲ ਤੇ ਆਈ ਹੈਗੀ ਕਿ ਪੰਜਾਬ ਦੇ ਮਸਲਿਆਂ ਬਾਰੇ ਕੌਣ ਚਿੰਤਤ ਹੈ ਜੀ, ਤੇ ਪੰਜਾਬ ਦੇ ਮਸਲਿਆਂ ਨੂੰ ਕੌਣ ਵੇਖ ਰਿਹਾ, ਸਿੱਖਿਆ ਦਾ ਮਿਆਰ ਕਿੱਥੇ ਜਾ ਰਿਹਾ ਹੈ, ਕਿਸਾਨਾਂ ਦਾ ਕਰਜ਼ ਮਾਫ ਹੋਇਆ ਕਿ ਨਹੀਂ ਹੋਇਆ, ਉਸ ਤੋਂ ਬਾਅਦ ਜਦ ਅਸੀਂ ਹੈਲਥ ਸੈਕਟਰ ਦੀ ਗੱਲ ਕਰਦੇ ਹਾਂ ਤੇ ਉੱਥੇ ਬੜੇ ਸਾਰੇ ਮਸਲੇ ਹਨ, ਜਦ ਅਸੀਂ ਨਸ਼ਿਆਂ ਦੀ ਗੱਲ ਕਰਦੇ ਹਾਂ ਉਹਦੇ ਉੱਥੇ ਰੋਕਥਾਮ ਦੇ ਲਈ ਕੀ ਇਹਨਾਂ ਨੇ ਪ੍ਰੋਸੈਸ ਬਣਾਇਆ, ਉਸ ਤੋਂ ਬਾਅਦ ਜਦ ਅਸੀਂ ਗੱਲ ਹੁਣ ਪਾਣੀਆਂ ਦੀ ਕਰ ਲਈਏ ਤੇ ਉਹਦੇ ਲਈ ਕੀ ਇਹਨਾਂ ਦਾ ਰੋਡ ਮੈਪ ਤਿਆਰ ਹੈ, ਹੁਣ ਚੰਡੀਗੜ੍ਹ ਦੀ ਗੱਲ ਕਰ ਲਈਏ ਤੇ ਉਹਦਾ ਕੀ ਇਹਨਾਂ ਦਾ ਰੋਡ ਮੈਪ ਤਿਆਰ ਹੈ, ਲੇਕਿਨ ਹਜੇ ਤੱਕ ਉਹਨਾਂ ਮਸਲਿਆਂ ਬਾਰੇ ਮੈਨੂੰ ਲੱਗਦਾ ਕੋਈ ਵੀ ਖੁੱਲ੍ਹ ਕੇ ਸਾਹਮਣੇ ਨਹੀਂ ਆਇਆ, ਲੇਕਿਨ ਲੜਾਈ ਜਿੱਥੇ ਅਸੀਂ ਵੇਖ ਪਾ ਰਹੇ ਸੀ ਸਿਰਫ ਕੁਰਸੀ ਦੀ ਹੋ ਰਹੀ ਹੈ ਹਾਲ ਫਿਲਹਾਲ ਦੇ ਵਿੱਚ, ਲੇਕਿਨ ਜਦ ਇਸ ਤਰੇਡ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੀ ਹੁਣ ਮਜ਼ੇ ਲੈ ਰਹੀ ਹੈ, ਆਮ ਆਦਮੀ ਪਾਰਟੀ ਵੀ ਮਜ਼ੇ ਲੈ ਰਹੀ ਹੈ, ਅਤੇ ਮੈਨੂੰ ਲੱਗਦਾ ਕਿ ਜੇਕਰ ਕੋਈ ਚਾਬੀ ਵਾਕਈ ਹੀ ਸਾਹਮਣਾ ਚਾਹੁੰਦਾ ਹੈ ਪੰਜਾਬ ਦੀ, ਤਾਂ ਉਹਨਾਂ ਮਸਲਿਆਂ ਦੀ ਵੀ ਗੱਲ ਹੋਣੀ ਲਾਜ਼ਮੀ ਹੈ, ਜਿਵੇਂ ਸ਼ੇਰਗਿੱਲ ਸਾਹਿਬ ਕਹਿ ਗਏ। ਮੇਰੇ ਨਾਲ ਹੋਰ ਵੀ ਕਾਲਰਸ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਕਿਹੜੀ ਪਾਰਟੀ ਚ ਹੋਵੇ, ਕਿਉਂਕਿ ਆਪਾਂ ਸਾਰੇ ਹੀ ਪਹੁੰਚਾ ਚੁੱਕਿਆ। ਮੈਂ ਸਮਝਦਾ ਕਿ ਸਿੱਧੂ ਇੱਕ ਐਸਾ ਸ਼ਖਸ ਹੈਗਾ ਜਿਹੜਾ ਕਿ ਪੰਜਾਬ ਦੇ ਹਿੱਤ ਦੇ ਵਿੱਚ ਕੋਈ ਵੀ ਕੁਰਬਾਨੀ ਦੇ ਸਕਦਾ। ਤੇ ਲੇਕਿਨ ਵਿਭਾਗ ਲੀਡਰਾਂ ਦੀ ਗੱਲ ਕਰੀਏ ਤੇ ਹਾਲ ਫਿਲਹਾਲ ਦੇ ਵਿੱਚ ਲੋਕ ਇਨਸਾਫ ਪਾਰਟੀ ਦੇ ਸਿਮਰਜੀਤ ਸਿੰਘ ਵੀ ਨੇ, ਉਸ ਤੋਂ ਬਾਅਦ ਸੁਖਪਾਲ ਖਹਿਰਾ ਵੀ ਨੇ, ਇਹ ਵਿਭਾਗ ਲੀਡਰ ਹੀ ਹਨ, ਲੇਕਿਨ ਕੀ ਤੁਹਾਨੂੰ ਲੱਗਦਾ ਕਿ ਇੱਕ ਪਲੇਟਫਾਰਮ ਵੀ ਜ਼ਰੂਰੀ ਹੁੰਦਾ, ਇੱਕ ਪਾਰਟੀ ਵੀ ਜ਼ਰੂਰੀ ਹੈ? ਸਰ, ਮੈਂ ਮੇਨ ਪਾਰਟੀਆਂ ਤੋਂ ਗੱਲ ਕਰਦਾ। ਠੀਕ ਹੈ ਜੀ, ਉਹ ਜਿਹੜੇ ਸਾਡੇ ਵੀਰ ਨੇ ਬੜੇ ਸਤਿਕਾਰਯੋਗ ਨੇ, ਔਰ ਉਮੀਦ ਕਰਦਾ ਕਿਸੇ ਦਿਨ ਪੰਜਾਬ
ਜਿਹੜੇ ਸਾਡੇ ਭੈਣ ਭਰਾ ਨੇ ਉਹਨਾਂ ਦੀ ਗੱਲ ਨੂੰ ਮੰਨਣਗੇ, ਲੇਕਿਨ ਅੱਜ ਜਿਹੜੀਆਂ ਦੋ ਮੇਨ ਪਾਰਟੀਆਂ ਨੇ ਉਹਦੇ ਵਿੱਚ ਅਗਰ ਇੱਕ ਕੋਈ ਲੀਡਰ ਖੜ ਸਕਦਾ ਉਹ ਇਹ ਹੈ। ਜਿਹੜੀ 75 ਤੇ 25 ਦੀ ਖੇਡ ਹੈ, ਅਫਸੋਸ ਹੈ ਜੀ ਮੈਨੂੰ, ਮੈਂ ਤੁਹਾਡੇ ਚੈਨਲ ਤੇ ਬਹੁਤ ਕੁਛ ਕਹਿਣਾ ਚਾਹੁੰਦਾ ਜਿਹਦਾ ਮੈਂ ਖੁਦ ਇੱਕ ਗਵਾਹ ਹੈ, ਪਰ ਮੈਂ ਕਹਿ ਨਹੀਂ ਸਕਦਾ ਕਿਉਂਕਿ ਜੇ ਮੈਂ ਟੀਵੀ ਦੇ ਅੱਗੇ ਬੈਠ ਕੇ ਉਹ ਗੱਲਾਂ ਨਹੀਂ ਦੱਸਦਾ ਤਾਂ ਉਹਦਾ ਕੋਈ ਸਵਾਦ ਨਹੀਂ ਆਉਣਾ। ਇਹ ਅੱਜ ਦੀ ਖੇਡ ਨਹੀਂ ਸਰ, ਇਹ ਖੇਡ ਚੱਲਦੀ ਆਉਂਦੀ ਹੈ ਜਦੋਂ ਕੈਪਟਨ ਸਾਹਿਬ ਨੇ ਪਿਛਲੀ ਵਾਰੀ ਇਹਨਾਂ ਨੂੰ ਜੇਲ੍ਹ ਦੇ ਪਿਓ ਪੁੱਤ ਨੂੰ ਭੇਜਿਆ ਸੀ, ਉੱਥੇ ਕਿਹੜੀ ਫੈਸਿਲਿਟੀ ਦਿੱਤੀ ਗਈ ਇਹਨਾਂ ਨੂੰ, ਮੈਂ ਗਵਾਹ ਹਾਂ ਉਸ ਚੀਜ਼ ਦਾ, ਮੈਂ ਉੱਥੇ ਸੀ। ਬਾਹਰ ਕੁਛ ਹੋਰ ਸੀ, ਅੰਦਰ ਕੁਛ ਹੋਰ ਸੀਗਾ, ਠੀਕ ਹੈ। ਉੱਥੋਂ ਦੀ ਖੇਡ ਚੱਲਦੀ ਆਉਂਦੀ ਹੈ ਇਹਨਾਂ ਦੀ ਆ, ਜਿਹੜੀ 75 ਤੇ 25 ਦੀ ਜਿਹੜੀ ਖੇਡ ਉਹ ਸਾਬਤ ਅੱਗੇ ਹੈਗੀ ਆ। ਮੀਆਂ ਬੀਬੀ ਜਿੱਤਦੇ ਨੇ, ਬਾਕੀ ਸਾਰੇ ਹਾਰਦੇ ਨੇ। ਅਕਾਲੀ ਦਲ ਬਾਦਲ ਦੋ ਮੀਆਂ ਬੀਬੀ ਦੀ ਜਿੱਤ ਨੂੰ ਹੀ ਜਿੱਤ ਮੰਨੀ ਜਾਂਦਾ ਹੈ ਬੇਸਿਕਲੀ। ਡਿਕਟੇਟਰਸ਼ਿਪ ਜਿਹੜੀ ਉਹਨਾਂ ਦੀ ਚੱਲਦੀ ਆਉਂਦੀ ਹੈ, ਕੈਪਟਨ ਸਾਹਿਬ ਕਾਮਯਾਬ ਹੋ ਗਏ ਉਹਦੇ ਵਿੱਚ, ਲੇਕਿਨ ਨਿਤਾਰਾ ਕਾਂਗਰਸ ਨੂੰ ਸੈਂਟਰ ਨੂੰ ਕਰਨਾ ਹੀ ਪਏਗਾ ਅਗਰ ਉਹ ਪੰਜਾਬ ਦੀ ਭਲਾਈ ਚਾਹੁੰਦੇ ਨੇ, ਜਾਂ ਉਹ ਰਾਹੁਲ ਪ੍ਰੂਵ ਕਰ ਸਕਦਾ ਕਿ ਮੈਂ ਦੇਸ਼ ਦੇ ਹਿੱਤ ਦੇ ਵਿੱਚ ਵੱਡੇ ਤੋਂ ਵੱਡੇ ਫੈਸਲੇ ਲੈਣ ਦੀ ਸਮਰੱਥਾ ਰੱਖਦਾ। ਅਗਰ ਉਹ ਲੈਂਦੇ ਨੇ ਤਾਂ ਮੈਂ ਸਮਝਦਾ ਕਿ ਰਾਹੁਲ ਦੀ ਆਪਣੀ ਇਮੇਜ ਵੀ ਜਿਹੜੀ ਹੈ ਉਹ ਬਹੁਤ ਸਟਰੋਂਗ ਹੋਏਗੀ। ਜਿਹੜਾ ਪੱਪੂ ਲੈਵਲ ਹੈ ਨਾ, ਉਹ ਕਿਸੇ ਨਾ ਕਿਸੇ ਲੈਵਲ ਤੇ ਉਹ ਧੋਤਾ ਜਾ ਸਕਦਾ ਅਗਰ ਉਹ ਕੈਪਟਨ ਨੂੰ ਖੂੰਜੇ ਲਾ ਕੇ ਨਵਜੋਤ ਸਿੱਧੂ ਨੂੰ ਅੱਜ ਲੀਡ ਕਰਾਉਂਦੇ ਨੇ ਪੰਜਾਬ ਦੇ ਵਿੱਚ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਮਿਹਰਬਾਨੀ ਬਾਠ ਸਾਹਿਬ, ਮਿਹਰਬਾਨੀ ਮਿਹਰਬਾਨੀ। ਥੈਂਕ ਯੂ ਸਰ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਣ ਰਹੇ ਹੋ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ ਹੋ? ਸਤਿ ਸ਼੍ਰੀ ਅਕਾਲ ਜੀ। ਵੀ ਸਤਿ ਸ਼੍ਰੀ ਅਕਾਲ ਜੀ। ਆਪਣੇ ਤੁਸੀਂ ਵਿਚਾਰ ਰੱਖ ਸਕਦੇ ਹੋ? ਮੇਰੇ ਵਿਚਾਰ ਇਹ ਆ ਕਿ ਜਿਹੜੀ ਪੰਜਾਬੀ ਜੋ ਵੀ ਕੁਛ ਤੁਹਾਨੂੰ ਪਤਾ ਲੱਗਾ ਚੰਦਿਆ, ਉਹਦੇ ਵਿੱਚ ਇਹ ਜਿਹੜੇ ਬਾਦਲ ਪਰਿਵਾਰ ਆ ਉਹ ਤਾਂ ਉਹ ਸਾਰਿਆਂ ਨੂੰ ਧੱਕੇ ਲਾਉਂਦੇ ਆ ਜੀ, ਤੇ ਉਹਦੇ ਵਿੱਚ ਇਹ ਬਾਦਲ ਪਰਿਵਾਰ ਬਹੁਤ ਮਾੜਾ ਕੰਮ ਕਰ ਰਿਹਾ। ਅਸੀਂ ਚਾਹੁੰਦੇ ਹਾਂ ਵੀ ਪੰਜਾਬ ਨੂੰ ਵਧੀਆ ਰੱਖਿਆ ਜਾਵੇ। ਠੀਕ ਹੈ ਜੀ, ਠੀਕ ਹੈ ਜੀ, ਮਿਹਰਬਾਨੀ। ਸੋਰਸਿਸ ਤੋਂ ਖਬਰ ਹੈ ਸਾਹਮਣੇ ਜ਼ਰੂਰ ਆਈ ਸੀਗੀ ਕਿ ਲੋਕ ਸਭਾ ਚੋਣਾਂ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਖੁੱਲ੍ਹ ਕੇ ਸਾਹਮਣੇ ਆ ਸਕਦੇ ਹਨ, ਅਤੇ ਖੁੱਲ੍ਹ ਕੇ ਸਾਹਮਣੇ ਆਏ ਵੀ, ਅਤੇ ਹੁਣ ਇਹ ਵੀ ਖਬਰ ਸਾਹਮਣੇ ਆਈ ਸੀਗੀ ਕਿ ਨਵਜੋਤ ਸਿੰਘ ਸਿੱਧੂ ਨੂੰ ਡਿਪਟੀ CM ਦਾ ਅਹੁਦਾ ਜਿਹੜਾ ਉਹ ਦਿੱਤਾ ਜਾ ਸਕਦਾ ਹੈ, ਅਤੇ ਰਾਹੁਲ ਗਾਂਧੀ ਇਹਦੇ ਉੱਤੇ ਮੋਹਰ ਲਾਉਣਗੇ ਨਹੀਂ ਲਾਉਣਗੇ, ਇਹ ਇੱਕ ਵੱਡਾ ਸਵਾਲ ਬਣਦਾ ਕਿ ਇਹ ਕੋਲਡ ਵਾਰ ਕੈਪਟਨ ਅਮਰਿੰਦਰ ਸਿੰਘ ਅਤੇ ਨਵਜੋਤ ਸਿੰਘ ਸਿੱਧੂ ਦੇ ਵਿੱਚ ਵਿਚਾੜੇ ਜਿਹੜੀ ਹੋ ਰਹੀ ਹੈ ਉਹਦੇ ਵਿੱਚ ਪੰਜਾਬ ਦੇ ਜਿਹੜੇ ਅਹਿਮ ਮਸਲੇ ਹਨ ਕੀ ਉਹ ਦੱਬ ਜਾਣਗੇ, ਜਾਂ ਫਿਰ ਅਗਰ ਨਵਜੋਤ ਸਿੰਘ ਸਿੱਧੂ ਫਰੰਟ ਦੇ ਉੱਤੇ ਆਉਂਦੇ ਹਨ ਤਾਂ ਫਿਰ ਮਸਲੇ ਬਾਹਰ ਆਉਣਗੇ, ਇਹ ਇੱਕ ਵੱਡਾ ਸਵਾਲ ਆਪਣੇ ਆਪ 'ਚ ਬਣਦਾ। ਸਵਾਲ ਤਾਂ ਇੱਥੇ ਬਣਦਾ, ਲੇਕਿਨ ਤੁਸੀਂ ਇਸ ਸਵਾਲ ਨੂੰ ਔਰ ਇਸ ਸਾਰੀ ਸਥਿਤੀ ਨੂੰ, ਇਸ ਪੂਰੇ ਤੁਸੀਂ ਡਾਇਲੋਗ ਨੂੰ ਕਿਸ ਤਰੀਕੇ ਨਾਲ ਵੇਖਦੇ ਹੋ? ਤੁਸੀਂ ਸਿਰਫ ਇੱਕ ਕਾਲ ਦੂਰ ਹੋ, ਇਸ ਹੇਠ ਲਿਖੇ ਨੰਬਰ ਦੇ ਉੱਤੇ ਕਾਲ ਕਰੋ, ਆਪਣੇ ਪ੍ਰਤੀਕਰਮ ਮੇਰੇ ਨਾਲ ਸਾਂਝੇ ਕਰੋ। ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਅਤੇ ਸਿੱਧੂ ਕਹਿੰਦੇ ਨੇ ਕਿ ਮੈਂ ਝੂਠ ਬੋਲਿਆ? ਨਹੀਂ, ਮੈਂ ਝੂਠ ਨਹੀਂ ਬੋਲਿਆ, ਮੈਂ ਵਿਭਾਗ ਤਰੀਕੇ ਨਾਲ ਬੋਲਿਆ, ਅਤੇ ਜਿਹੜੇ ਬਿਆਨ ਸਾਹਮਣੇ ਆਏ ਹਨ ਉਸ ਦੇ ਉੱਤੇ ਹੀ ਵਿਚਾਰ ਵਟਾਂਦਰਾ ਕਰ ਰਹੇ ਹਾਂ। ਬ੍ਰੇਕ ਤੋਂ ਬਾਅਦ ਸਾਡੇ ਦਰਸ਼ਕਾਂ ਦਾ ਸਵਾਗਤ ਹੈ, ਬੜੇ ਸਾਰੇ ਫੋਨ ਕਾਲ ਸਿਸਟਮ ਫੋਨ ਲਾਈਨ ਦੇ ਉੱਤੇ ਹਨ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਣੇ ਰਹੋ, ਆਪਣੇ ਵਿਚਾਰ ਰੱਖ ਸਕਦੇ ਹੋ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਣੇ ਰਹੋ ਜੀ। ਇਮਾਨਦਾਰ ਪਾਰਟੀ ਮਾੜੀ ਨਹੀਂ ਹੁੰਦੀ, ਬੰਦੇ ਜਿਹੜੇ ਚਲਾਉਣ ਵਾਲੇ ਮਾੜੇ ਆ, ਇਸ ਕਰਕੇ ਮੈਂ ਚਾਹੁੰਦਾ ਸਿੱਧੂ ਹੋਇਆ, ਮਨਪ੍ਰੀਤ ਬਾਦਲ ਹੋਇਆ, ਉਹ ਵੀ ਕਾਂਗਰਸ ਬਹੁਤ ਚੰਗੇ ਬੰਦੇ ਆ, ਠੀਕ ਹੈ, ਉਹਨਾਂ ਨੂੰ ਮੋਹਰੇ ਲਿਆਉਣ ਦਿੰਦੇ, ਠੀਕ ਹੈ, ਮੋਹਰੇ ਵਾਸਤੇ ਮੁਲਕ ਦਾ ਸੁਧਾਰ ਹੋ ਗਿਆ, ਠੀਕ ਹੈ ਜੀ, ਠੀਕ ਹੈ ਜੀ, ਮਿਹਰਬਾਨੀ ਤੁਹਾਡੀ। ਮੇਰੇ ਨਾਲ ਹੋਰ ਵੀ ਕਾਲਰਸ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਣੇ ਰਹੋ, ਆਪਣੀ ਗੱਲ ਰੱਖ ਸਕਦੇ ਹੋ। ਹੈਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ ਜੀ, ਆਪਣੀ ਗੱਲ ਰੱਖ ਸਕਦੇ ਹੋ। ਗੱਲ ਇਸ ਤਰ੍ਹਾਂ ਜੀ, ਜਿਹੜੇ ਸੰਧੂ ਸਾਹਿਬ ਆ ਬਹੁਤ ਵਧੀਆ ਬੰਦਾ, ਤੇ ਇਹਨੂੰ ਨਹੀਂ ਟਿਕਣ ਦਿੰਦੇ, ਜੋ ਵੀ ਬੋਲਦਾ ਸੱਚ ਬੋਲਦਾ, ਤੇ ਇਹਨੂੰ ਜੇ ਪੰਜਾਬ ਦੀ ਬਾਗਡੋਰ ਮਿਲ ਜੇ ਤੇ ਧੋਣੇ ਤੋਂ, ਮੈਂ ਵੀ ਅੰਮ੍ਰਿਤਸਰ ਤੋਂ ਹਾਂ, ਇਹਨੇ ਅੱਗੇ ਵੀ ਅੰਮ੍ਰਿਤਸਰ ਲਈ ਬਹੁਤ ਵਧੀਆ ਕੰਮ ਕੀਤਾ, ਠੀਕ ਹੈ ਜੀ, ਇਮਾਨਦਾਰ ਬੰਦਾ ਹੈ, ਠੀਕ ਹੈ ਜੀ, ਮਿਹਰਬਾਨੀ, ਮਿਹਰਬਾਨੀ ਤੁਹਾਡੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਣੇ ਰਹੋ, ਆਪਣੀ ਗੱਲ ਰੱਖ ਸਕਦੇ ਹੋ। ਵਾਲੀਆ ਸਾਹਿਬ, ਮੈਂ ਫਿਰ ਧਾਲੀਵਾਲ ਹੀ ਬੋਲ ਰਿਹਾ, ਮੈਨੂੰ ਮਿਹਰਬਾਨੀ ਕਰਕੇ ਇੱਕ ਮਿੰਟ ਦੇ ਦਿਓ ਜੀ। ਧਾਲੀਵਾਲ ਸਾਹਿਬ, ਅੱਛਾ, ਗੱਲ ਇਹ ਆ ਕਿ ਸਿੱਧੂ ਸਾਹਿਬ ਬਹੁਤ ਓਨੈਸਟ ਔਰ ਡੈਡੀਕੇਟਡ ਹੈ ਜੀ,
ਜੀ ਔਰ ਪੰਜਾਬ ਪ੍ਰਤੀ ਉਹਨੂੰ ਮਤਲਬ ਬਹੁਤ ਜ਼ਿਆਦਾ ਦੇਖੋ ਹੁਣ ਸਾਡੀਆਂ ਕੁੜੀਆਂ ਛਾਲਾਂ ਮਾਰੀਆਂ ਹਸਪਤਾਲਾਂ ਤੋਂ ਸਾਡੀਆਂ ਆਂਗਣਵਾੜੀ ਵਾਲੀਆਂ ਕੁੱਟ ਖਾ ਕੇ ਤਿੰਨ ਤਿੰਨ ਮਹੀਨੇ ਪਟਿਆਲੇ ਬਹਿ ਕੇ ਚਲੀਆਂ ਗਈਆਂ ਕਿਸੇ ਵੀ ਸੁਣਿਆ ਸਾਡੇ ਕਿਸਾਨ ਸੁਆਸਾਈਡ ਕੈਪਟਨ ਸਾਹਿਬ ਦੇ ਆਉਣ ਤੋਂ ਬਾਅਦ 700 ਸੁਆਸਾਈਡ ਕਰ ਗਏ ਉਹਨਾਂ ਦੇ ਬੱਚੇ ਧਾਲੀਵਾਲ ਸਾਹਿਬ ਤੁਹਾਡੀ ਆਵਾਜ਼ ਘੱਟ ਆਉਂਦੀ ਹੈ ਥੋੜ੍ਹਾ ਜਿਹਾ ਤੁਸੀਂ ਆਪਣੇ ਜਾਂ ਤਾਂ ਹੈਂਡਸੈਟ ਦੀ ਜਿਹੜੀ ਵੋਲਿਊਮ ਹੈ ਉਹਨੂੰ ਥੋੜ੍ਹਾ ਜਿਹਾ ਵਧਾਓ ਟੈਲੀਵਿਜ਼ਨ ਦੀ ਆਵਾਜ਼ ਬੰਦ ਕਰਤੀ ਸਾਡੇ 700 ਬੰਦੇ ਜੀ ਕੈਪਟਨ ਸਾਹਿਬ ਦੇ ਆਉਣ ਤੋਂ ਬਾਅਦ ਸੁਆਸਾਈਡ ਕਰ ਗਏ ਕਿਤਾਬ ਹੈਂਜੀ ਔਰ ਉਹਨਾਂ ਦੇ ਬੱਚੇ ਉਹਨਾਂ ਦੇ ਪਰਿਵਾਰ ਰੋਲੇ ਐਜੂਕੇਸ਼ਨ ਬਿਲਕੁਲ ਜੀ ਬਿਲਕੁਲ ਇਸ ਗੱਲ ਦੇ ਵਿੱਚ ਕੋਈ ਦਰਾਵਾ ਨਹੀਂ ਹੈਗੀਆਂ ਕਿ ਰੁੱਤਾਂ ਬਦਲੀਆਂ ਮੌਸਮ ਬਦਲ ਗਏ ਪੱਗਾਂ ਦੇ ਰੰਗ ਬਦਲ ਗਏ ਪਾਰਟੀਆਂ ਬਦਲ ਗਈ ਲੇਕਿਨ ਮੈਨੂੰ ਨਹੀਂ ਲੱਗਦਾ ਕਿ ਹਜੇ ਤੱਕ ਕਿਸਾਨਾਂ ਦੇ ਜਿਹੜੇ ਹਾਲਾਤ ਨੇ ਉਹ ਬਦਲੇ ਹਨ ਜੀਵਨ ਲੀਲਾ ਸਮਾਪਤ ਉਹ ਅਜੇ ਵੀ ਕਰ ਰਹੇ ਹਨ ਕੀਟਨਾਸ਼ਕ ਪੀ ਪੀ ਕੇ ਅੱਜ ਵੀ ਆਪਣੇ ਆਪ ਨੂੰ ਉਹ ਖਤਮ ਕਰ ਰਹੇ ਹਨ ਇਸ ਗੱਲ ਦੇ ਵਿੱਚ ਕੋਈ ਦੁਰਾਵਾ ਨਹੀਂ ਧਾਲੀਵਾਲ ਸਾਹਿਬ ਮੈਂ ਚਾਹੁੰਦਾ ਕਿ ਤੁਹਾਨੂੰ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਜੇਕਰ ਆਉਂਦੇ ਹਨ ਇਨ ਫਰੰਟ ਤਾਂ ਵਧੀਆ ਵਿਕਲਪ ਹੋਣਗੇ ਪੰਜਾਬ ਦੇ ਲਈ ਹਾਂਜੀ ਜੇ ਉਹ ਆਉਂਦੇ ਆ ਤੇ ਉਹਨਾਂ ਨਾਲ ਜਿਵੇਂ ਹੁਣ ਕੈਪਟਨ ਸਾਹਿਬ ਨੂੰ ਆ ਸੁਖੀ ਰੰਧਾਵਾ ਤੇ ਇੱਕ ਆਪਣਾ ਧਰਮਸੋਟ ਇੱਕ ਹੋਰ ਤ੍ਰਿਪਤ ਰੰਧਾਵਾ ਇਹ ਪੱਪੜ ਤਿੰਨ ਰੱਖੇ ਹੋਏ ਆ ਇਹਨੇ ਕੈਪਟਨ ਸਾਹਿਬ ਨੇ ਔਰ ਇਹ ਹਮੇਸ਼ਾ ਦੇਖੋ ਜੇ ਉਹ ਉੱਥੇ ਗਿਆ ਪਾਕਿਸਤਾਨ ਔਰ ਜਨਰਲ ਬਾਜਵਾ ਉਹਨੂੰ ਆ ਕੇ ਜੱਫੀ ਪਾਉਣ ਲੱਗਾ ਜੇ ਤੁਸੀਂ ਉਹਦੀ ਥਾਂ ਹੁੰਦੇ ਵਾਲੀਆ ਸਾਹਿਬ ਔਰ ਤੁਸੀਂ ਪਿੱਛੇ ਹਟ ਜਾਂਦੇ ਤੁਸੀਂ ਪੰਜਾਬੀ ਉਹ ਜੱਫੀ ਪਾਉਂਦੇ ਉਹ ਵੀ ਕੋਰੀਡੋਰ ਦੇ ਬਾਰੇ ਜਦ ਉਹਨੇ ਗੱਲ ਕੀਤੀ ਤਾਂ ਕੈਪਟਨ ਸਾਹਿਬ ਨੇ ਉਹਦੀ ਆਪੋਜੀਸ਼ਨ ਕੀਤੀ ਕੈਪਟਨ ਸਾਹਿਬ ਨੇ ਕਿਸੇ ਵੀ ਚੰਗੇ ਕੰਮ ਦੀ ਮਤਲਬ ਐਪਰੀਸ਼ੀਏਸ਼ਨ ਨਹੀਂ ਕੀਤੀ ਆਪੋਜੀਸ਼ਨ ਕੀਤੀ ਮੈਂ ਸਿਰਫ ਇੱਕ ਮਿੰਟ ਜੇ ਬੇਨਤੀ ਹੱਥ ਜੋੜ ਕੇ ਦੇ ਦਿਓ ਤੇ ਮੈਂ ਗੱਲ ਕਰਦੀ ਹਾਂ ਜੀ ਸਨ ਮੈਂ ਮੇਰੀ ਏਜ 82 ਹੋ ਗਈ ਆ ਮੈਂ ਬੜਾ ਕਲੋਜ਼ਲੀ ਮਤਲਬ ਬਾਦਲ ਸਾਹਿਬ ਨੂੰ ਇਹ ਜਦ 56 ਵਿੱਚ ਆਏ ਆ ਕਾਂਗਰਸ ਵਿੱਚ ਇਹ 56 ਵਿੱਚ ਗਏ ਕਰਤਾਰ ਸਿੰਘ ਕੋਲੇ ਗਿਆਨੀ ਕਰਤਾਰ ਸਿੰਘ ਕੋਲੇ ਇਹਨਾਂ ਦੇ ਫਾਦਰ ਲੈ ਕੇ 10ਵੀਂ ਪਾਸ ਕੀਤੀ ਇਹਨੂੰ ਪਟਵਾਰੀ ਲਵਾ ਦੇ ਉਹ ਕਹਿੰਦੇ ਮੁੰਡਾ ਪੜ੍ਹਿਆ ਲਿਖਿਆ 10 ਜਮਾਤਾਂ ਪਾਸ ਹੈ ਤੇ ਤੂੰ ਇਹਨੂੰ ਪੋਲੀਟਿਕਸ ਭੇਜ ਤੇ ਇਹਨੂੰ ਐਮ ਐਲ ਏ ਉਹਨੇ ਕੈਰਨ ਸਾਹਿਬ ਨੂੰ ਕਹਿ ਕੇ ਉਹ ਵੀ ਉਦੋਂ ਕਾਂਗਰਸੀ ਤੇ ਐਮ ਐਲ ਏ ਬਣ ਗਿਆ ਉਦੋਂ ਬਾਅਦ ਤਰੇੜ ਵਿੱਚ ਆਏ ਕਾਂਗਰਸ ਛੱਡ ਕੇ ਉੱਧਰ ਰਲ ਗਿਆ ਉੱਧਰ ਸੰਤ ਜਿਹੜੇ ਅਨਪੜ੍ਹ ਸੀਗੇ ਕੋਈ ਚੰਦਨ ਸਿੰਘ ਕੋਈ ਫਤਿਹ ਸਿੰਘ ਸਾਰੇ ਠਿੱਬੀਆਂ ਠੁੱਬੀਆਂ ਲਾਉਂਦਾ 71 ਚ ਚੀਫ ਮਿਨਿਸਟਰ ਬਣ ਗਿਆ ਚੀਫ ਮਿਨਿਸਟਰ ਬਣ ਕੇ ਇਹਨੇ ਪਹਿਲਾ ਕੰਮ ਕੀਤਾ ਸਾਡੇ ਜਵਾਨ ਮੁੰਡੇ ਤੁਹਾਡੇ ਵਰਗੀਆਂ ਪ੍ਰਸਤੀਆਂ ਤੇ ਮੇਰੇ ਸਾਹਮਣੇ ਡੀ ਏ ਵੀ ਕਾਲਜ ਦਾ ਮੁੰਡਾ ਇਹਨਾਂ ਨੇ ਉੱਥੇ ਸੂਰਾਂ ਨਸੀ ਭਜਾ ਕੇ ਮਾਰਿਆ ਉਹਨੂੰ ਕਹਿ ਕੇ ਆਪਣਾ ਨਕਸਲਵਾੜੀ ਇਹਨੇ ਨਕਸਲਵਾੜੀ ਨਸਲ ਮੁੰਡੇ ਮਾਰੇ ਇਹਨੇ 78 ਦੇ ਵਿੱਚ ਸਾਡੇ ਨੰਕਾਰੀਆਂ ਤੋਂ ਮਰਵਾਏ ਆਪ ਡਾਕ ਬੰਗਲੇ ਬੈਠਾ ਰਿਹਾ ਮੁੜ ਕੇ ਉਹਨੂੰ ਨੰਕਾਰੀ ਨੂੰ ਚੀਫ ਨੂੰ ਆਪਣੀ ਗੱਡੀ ਚ ਲੈ ਕੇ ਸ਼ੰਭੂ ਬਾਰਡਰ ਲੰਘਾ ਕੇ ਆਇਆ ਇਹਨੇ 8 ਚਿੱਠੀਆਂ ਲਿਖੀਆਂ 84 ਕਰਾਉਣ ਲਈ ਆਪਣਾ ਕਿਉਂਕਿ ਇਹ ਕੱਢਣਾ ਚਾਹੁੰਦਾ ਸੀ ਭਿੰਡਰਾਂ ਵਾਲੇ ਨੂੰ ਤੇ ਭਿੰਡਰਾਂ ਵਾਲਾ ਬੈਠਾ ਸੀ ਸਾਰੀ ਦੁਨੀਆਂ ਉਹਦੀ ਸਪੋਰਟ ਤੇ ਸੀ ਤੇ ਆਰਮੀ ਇਹਨੇ ਲਿਆਂਦੀ ਬਲੂ ਸਟਾਰ ਇਹਨੇ ਕਰਾਇਆ 92 ਤੋਂ ਲੈ ਕੇ 98 ਤੱਕ ਜੋ ਬਲੈਕ ਡੇ ਸੀ ਇਹ ਰੋਜ਼ KPS ਨੂੰ ਰਾਤ ਨੂੰ ਮਿਲਦਾ ਸੀਗਾ ਦਿਨੇ ਭੋਗਾਂ ਤੇ ਜਾਂਦਾ ਸੀ ਉੱਥੇ ਕੌਣ ਕੌਣ ਮੁੰਡੇ ਆਏ ਉਹਨਾਂ ਸਾਰਿਆਂ ਦੀ ਐਡਰੈਸ ਦੇਖ ਕੇ ਆਉਂਦਾ ਸੀ ਜੋ ਕਾਂਡ ਇਹਨੇ ਕੀਤਾ ਕੋਈ ਇਹਨੂੰ ਇਹ ਪੁੱਛ ਸਕਦਾ ਕਿ ਇਹਨਾਂ ਕੋਲ 18 ਕਿੱਲੇ ਜ਼ਮੀਨ ਸੀ ਇਹਦੇ ਫਾਦਰ ਕੋਲੇ ਬੱਕਰੀਆਂ ਸੀ ਔਰ ਇਹਨਾਂ ਕੋਲ ਅਰਬਾਂ ਰੁਪਈਆਂ ਦੀ ਪ੍ਰਾਪਰਟੀ ਕਿੱਥੋਂ ਆ ਗਈ ਆ ਇਹ 5 ਸਾਲਾਂ ਦੇ ਵਿੱਚ ਬਿਜਲੀਆਂ ਚ 1200 ਕਰੋੜ ਦਾ ਸੁੱਖ ਵਿਲਾਸ ਇਹਨੇ ਬਣਾਇਆ ਸੁਖਬੀਰ ਨੇ 1200 ਕਰੋੜ 15 ਸਾਲ ਇਹਨਾਂ 5 ਸਾਲਾਂ ਚ ਕਿੱਥੋਂ ਆ ਗਿਆ ਕੋਈ ਇਨਵੈਸਟੀ ਹੁਣ ਪਿਛਲੀ ਵਾਰੀ ਵੀ ਉਹਦੇ ਪੈਰ ਫੜੀ ਰੱਖੇ ਆ ਮੋਦੀ ਦੇ ਕੋਈ ਇਨਵੈਸਟੀਗੇਸ਼ਨ ਦੀ ਆਈ ਥਿੰਕ ਧਾਲੀਵਾਲ ਸਾਹਿਬ ਆਪਾਂ ਬਿਲਕੁਲ ਇਸ ਵਿਸ਼ੇ ਨੂੰ ਵੀ ਲੈ ਕੇ ਜ਼ਰੂਰ ਸਾਹਮਣੇ ਆਵਾਂਗੇ ਆਪਾਂ ਲੇਕਿਨ ਹਾਲ ਫਿਲਹਾਲ ਦੇ ਵਿੱਚ ਅਸੀਂ ਜਿਹੜੇ ਪ੍ਰਤੀਕਰਮ ਲੈ ਰਹੇ ਹਾਂ ਮੈਂ ਸਤਪਾਲ ਸਾਹਿਬ ਨੂੰ ਸੁਣਾਉਣਾ ਚਾਹੁੰਦਾ ਸੀ ਜੀ ਇਹ ਬੰਦੇ ਦੇ ਜੇਬ 'ਚ ਪਾਇਆ ਸਾਰਾ SGPC ਚਲੋ ਮਿਹਰਬਾਨੀ ਤੁਹਾਡੀ ਧਾਲੀਵਾਲ ਸਾਹਿਬ ਤੁਸੀਂ ਆਪਣੀ ਗੱਲ ਸਾਡੇ ਨਾਲ ਸਾਂਝੀ ਕੀਤੀ ਮੈਂ ਇੱਥੇ ਦਰਸ਼ਕਾਂ ਨੂੰ ਜ਼ਰੂਰ ਕਹਿਣਾ ਚਾਹੁੰਦਾ ਕਿ ਜਿਹੜੇ ਹੁਣ ਤੰਜ ਕੱਸੇ ਜਾ ਰਹੇ ਹਨ ਕੈਪਟਨ ਅਮਰਿੰਦਰ ਸਿੰਘ ਦੇ ਲਈ ਨਵਜੋਤ ਸਿੰਘ ਸਿੱਧੂ ਹੁਣ ਖੁੱਲ੍ਹ ਕੇ ਤਾਂ ਖੈਰ ਸਾਹਮਣੇ ਬਹੁਤ ਪਹਿਲਾਂ ਆ ਗਏ ਸੀਗੇ ਲੇਕਿਨ ਇਨਡਾਇਰੈਕਟਲੀ ਹੁਣ ਉਹ ਸਿਆਸੀ ਤੀਰ ਛੱਡਦੇ ਹੋਏ ਜ਼ਰੂਰ ਨਜ਼ਰ ਆ ਰਹੇ ਹਨ ਤਾਂ ਤੁਹਾਨੂੰ ਲੱਗਦਾ ਕਿ ਪੰਜਾਬ ਦੀ ਹੁਣ ਜਿਹੜੀ ਚਾਬੀ ਹੈ ਕਿਸੇ ਯੰਗ ਫੇਸ ਦੇ ਕੋਲ ਜਾਣੀ ਚਾਹੀਦੀ ਹੈ ਔਰ ਜਿਵੇਂ ਨਵਜੋਤ ਸਿੰਘ ਸਿੱਧੂ ਹੁਣ ਬੋਲ ਰਹੇ ਹਨ ਕਿ ਲੱਗਦਾ ਤੁਹਾਨੂੰ ਰਾਹੁਲ ਗਾਂਧੀ ਦੀ ਉਹਨਾਂ ਨੂੰ ਪੂਰੀ ਸਪੋਰਟ ਹੈਗੀ ਹੈ ਜਿਸ ਕਰਕੇ ਹੁਣ ਉਹ ਸਾਹਮਣੇ ਆ ਰਹੇ ਹਨ ਔਰ ਜਿਵੇਂ ਨਵਜੋਤ ਸਿੰਘ ਸਿੱਧੂ ਨੇ ਬਿਆਨ ਦਿੱਤੇ ਕਿ ਇਹ ਫਰੈਂਡਲੀ ਮੈਚ ਹੈਗਾ ਕੈਪਟਨ ਅਮਰਿੰਦਰ ਸਿੰਘ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਪ੍ਰਕਾਸ਼ ਸਿੰਘ ਬਾਦਲ ਦੋਵੇਂ ਆਪਸ ਦੇ ਵਿੱਚ ਰਲੇ ਹੋਏ ਹਨ ਔਰ ਪੰਜਾਬ ਨੂੰ ਗੁੰਮਰਾਹ ਕਰ ਰਹੇ ਹਨ ਔਰ ਪੰਜਾਬ ਦੇ ਲੋਕਾਂ ਨੂੰ ਬੇਵਕੂਫ਼ ਬਣਾ ਰਹੇ ਹਨ ਮੈਨੂੰ ਮੇਲ ਕਰ ਸਕਦੇ ਹੋ ਹਰਕੀਰਤ@justbroadcasting.com info@justbroadcasting.com ਫਿਲਹਾਲ ਅੱਜ ਇਸ ਮੰਚ ਤੋਂ ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ ਚਾਹੁੰਦਾ ਮਿਲਾਂਗੇ ਤੁਹਾਨੂੰ ਇੱਕ ਨਵੇਂ ਵਿਸ਼ੇ ਦੇ ਨਾਲ ਔਰ ਕਰਾਂਗੇ ਇਸੇ ਮੰਚ ਦੇ ਉੱਤੇ
ਅੱਜ ਦਾ ਮੁੱਦਾ ਫਿਲਹਾਲ ਮੈਨੂੰ ਹਰਕਿਰਤ ਸਿੰਘ ਆਲੂਵਾਲੀ ਅਤੇ ਮੇਰੀ ਪੂਰੀ ਟੀਮ ਨੂੰ ਦਵੋ ਇਜਾਜ਼ਤ। ਧੰਨਵਾਦ। ਸਤਿ ਸ੍ਰੀ ਅਕਾਲ।